जस्ट भी देख रहे हो तुसीं, मैं केपी सिंह तुहाडा स्वागत करदा। मिशन 2019 दे विच आले सियासत दे विच आले मुद्दे अचड़े ओह सवाल चुके जा रहे सी कि गायब किए जा रहे हैं क्या। इस सब दे विच आले एक मुद्दा आया गरीबी का, उस ते सियासत हुई, कुछ जगह ते बहस भी हुई। वह बहस छिड़ी तो इस तो बाद फिर सोचा जाण लग्या कि बीजेपी एक कोई नवा मुद्दा लैके आवेगी। बीजेपी नवा मुद्दा लैके आई कि नहीं लैके आई, ये सवाल बहस का विषय हैगा। पर इस सब दे विच आले सुरक्षा का मुद्दा दोबारा वापस आ चुक्या। मिशन 2019 के मैदान में सुरक्षा का मुद्दा वापस आ चुक्या, पर हुण सुरक्षा का मुद्दा पुलाड़ तो आया। तो असी एक सवाल करांगे, स्पेस विचों केड़ी शक्ति लभदी है सियासत। भारत ने आज अपना नाम स्पेस पावर के रूप में दर्ज करा दिया। 2019 का मिशन शक्ति अज बहस क्यों कर रहे हैं, तुहानू पॉइंट्स दस दिए। टू द पॉइंट, मिशन शक्ति की सफलता पीएम मोदी वालों दसन से सियासत का पीएम मिशन शक्ति से कांग्रेस प्रधान राहुल गांधी का पीएम मोदी से तंज। पीएम ने विश्व थिएटर दिवस की शुभकामनाएं दे दी राहुल गांधी ने। यूपीए सरकार वेले एंटी सैटेलाइट मिशन शुरू होया, कांग्रेस का यह तर्क है। उधरों उस तो बाद पीसी होंगी है, यूपीए सरकार वेले यही प्रक्रिया की मंजूरी नहीं मिली। जेटली साहब ने कहा उन्होंने लिए विज्ञानी की सफलता सिर्फ ड्रामा है। अमित शाह ने कहा ऐलान DRDO दे चीफ कर दिया चंगा हुंदा। संजय सिंह आम आदमी पार्टी के जिहड़े राज्यसभा मैंबर आ उह ये कह रहे हैं DRDO विज्ञानियों नाल पीएम मोदी रूबरू हुंदे आ वधाई दिंदे आ। पीएम मोदी के पांच वड्डे बयान कहड़े आ जदों उन्होंने ये सब सूचना दित्ती आ, देश नूं संदेश दित्ता, उह सुन लईए। भारत ने आज अपना नाम अंतरिक्ष महाशक्ति स्पेस पावर के रूप में दर्ज करा दिया है। अब तक दुनिया के तीन देश अमेरिका, रूस और चीन को यह उपलब्धि हासिल थी। अब भारत चौथा देश है जिसने आज यह सिद्धि प्राप्त की है। हर हिंदुस्तानी के लिए इससे बड़े गर्व का पल नहीं हो सकता है। कुछ ही समय पूर्व हमारे वैज्ञानिकों ने अंतरिक्ष में, स्पेस में 300 किलोमीटर दूर LEO लो अर्थ ऑर्बिट में एक लाइव सैटेलाइट को मार गिराया है। सिर्फ 3 मिनट में सफलतापूर्वक यह ऑपरेशन पूरा किया गया है। मिशन शक्ति यह अत्यंत कठिन ऑपरेशन था जिसमें बहुत ही उच्च कोटि की तकनीकी क्षमता की आवश्यकता थी। वैज्ञानिकों द्वारा सभी निर्धारित लक्ष्य और उद्देश्य प्राप्त कर लिए गए हैं। सभी भारतवासी भविष्य की चुनौतियों का सामना आत्मविश्वास से करें और सुरक्षित महसूस करें, यही हमारा लक्ष्य है। मुझे अपने लोगों की कर्मठता, प्रतिबद्धता, समर्पण और योग्यता पर पूर्ण विश्वास है। आज का यह परीक्षण किसी भी तरह के अंतर्राष्ट्रीय कानून अथवा संधि समझौतों का उल्लंघन नहीं करता है। हम आधुनिक तकनीक का उपयोग देश के 130 करोड़ नागरिकों की सुरक्षा एवं उनके कल्याण के लिए ही करना चाहते हैं। बड़ा सवाल क्यों पूछा, बड़ा सवाल ये पूछा कि देश की सुरक्षा ही मिशन 2019 का एजेंडा क्यों। इस सवाल से बहस करा, खास पैनल साडा मौजूद है, उन्होंने थोड़ा तारुफ करा रहे। विक्रमजीत सिंह सीनियर पत्रकार ने, विक्रमजीत सिंह तुहाडा बहुत स्वागत है। अरविंद मित्तल भारतीय जनता पार्टी के बुला रहे, मित्तल साहब तुहाडा बहुत स्वागत है। डॉक्टर तारा संधू कांग्रेस के बुला रहे, डॉक्टर तारा संधू तुहाडा बहुत स्वागत है। प्रोफेसर मनजीत सिंह पोलिटिकल एनालिस्ट के तौर पर साडा मौजूद रहेंगे, सियासी जानकार तौर पर। प्रोफेसर मनजीत सिंह तुहाडा बहुत स्वागत है। सब तो पहला सवाल अरविंद मित्तल साहब तुहानू करने, अरविंद मित्तल साहब देश बधाई देना चाहता सफलता। बिल्कुल, हिंदुस्तान के साइंटिस्ट
DRDO ਦੇ ਸਾਇੰਟਿਸਟ ਜਿਨ੍ਹਾਂ ਨੇ ਇਸ ਪ੍ਰੀਖਸ਼ਣ ਨੂੰ ਕੀਤਾ ਔਰ ਇਸ ਪ੍ਰੀਖਸ਼ਣ ਨੂੰ ਸਫਲਤਾ ਦੇ ਨਾਲ ਕੀਤਾ, ਜੋ ਉਹਨਾਂ ਦਾ ਮੋਟਿਵ ਸੀ, ਜੋ ਅਚੀਵ ਜੋ ਟਾਰਗੇਟ ਸੀ ਔਰ ਜੋ ਪ੍ਰੋਸੀਜ਼ਨ ਦੇ ਨਾਲ ਜੋ ਉਹਨਾਂ ਨੇ ਇਹ ਸਾਰਾ ਟਾਰਗੇਟ ਆਪਣਾ ਅਚੀਵ ਕੀਤਾ, ਉਸ ਦੇ ਲਈ ਸਾਡੇ ਸਾਇੰਟਿਸਟ ਵਧਾਈ ਦੇ ਪਾਤਰ ਹੈ ਔਰ ਇਸ ਦੇ ਲਈ ਜਿਹੜੀ ਹੈ ਪੂਰੀ ਦੇਸ਼ ਦੀ ਜਨਤਾ ਵੀ ਇਸ ਦੇ ਲਈ ਵਧਾਈ ਦੀ ਪਾਤਰ ਹੈ। ਕਹਿ ਰਹੇ ਆ ਤੁਸੀਂ ਸਿਆਸਤ ਪਲਾਟ ਚ ਲੈ ਗਏ ਹੋ, ਇਹ DRDO ਦੇ ਚੀਫ ਪ੍ਰੈਸ ਕਾਨਫਰੰਸ ਕਰਦੇ ਉਹ ਦੱਸਦੇ ਜ਼ਿਆਦਾ ਬਿਹਤਰ ਹੁੰਦਾ, ਵਿਗਿਆਨੀ ਦੱਸਦੇ ਉਹ ਬਿਹਤਰ ਹੁੰਦਾ, ਮੋਦੀ ਸਾਹਿਬ ਕੋਈ ਦੱਸਦੇ ਪਏ? ਦੇਖੋ ਇਸ ਤਰ੍ਹਾਂ ਹੁੰਦਾ ਕਿ ਦੇਸ਼ ਦਾ ਜਦੋਂ ਕੋਈ ਐਸੀ ਅਚੀਵਮੈਂਟ ਹੁੰਦੀ ਹੈ, ਇਤਿਹਾਸ ਦੇ ਵਿੱਚ ਵੀ ਗਵਾਹ ਹੈ ਕਿ ਜਦੋਂ ਕਦੇ ਵੀ ਕੋਈ ਐਸੀ ਅਚੀਵਮੈਂਟ ਹੋਈ ਹੈ ਜਿਸ ਦੇ ਵਾਸਤੇ ਦੇਸ਼ ਗੌਰਵਾਨਵਿਤ ਮਹਿਸੂਸ ਕਰਦਾ, ਜਿਸ ਦੇ ਵਾਸਤੇ ਦੇਸ਼ ਦੀ ਜਨਤਾ ਗੌਰਵਾਨਵਿਤ ਮਹਿਸੂਸ ਕਰਦੀ ਹੈ, ਉਸਦੀ ਜਿਹੜੀ ਅਨਾਊਂਸਮੈਂਟ ਹੈ ਉਹ ਪ੍ਰਧਾਨ ਮੰਤਰੀ ਕਰਦੇ ਆਏ, ਹਮੇਸ਼ਾ ਕਰਦੇ ਆਏ ਔਰ ਇਸ ਦੇ ਨਾਲ ਜੇ ਚੀਫ ਦੱਸਦੇ ਜਾਂ DRDO ਦੇ ਵਿਗਿਆਨੀ ਦੱਸਦੇ ਤਾਂ ਕੀ ਅਸੀਂ ਘੱਟ ਮਾਣ ਮਹਿਸੂਸ? ਨਹੀਂ, ਐਸਾ ਨਹੀਂ ਹੈ, ਲੇਕਿਨ ਪ੍ਰਧਾਨ ਮੰਤਰੀ ਜੇ ਅਨਾਊਂਸ ਕਰਦਾ ਤੇ ਕਿਉਂਕਿ ਕੰਟਰੀ ਦੇ ਪ੍ਰਾਈਡ ਦੀ ਸਵਾਲ ਹੈ, ਇਸ ਕਰਕੇ ਇਸ ਦੇ ਵਿੱਚ ਤੁਹਾਡੇ ਸਵਾਲ ਫਜ਼ੂਲ ਆ, ਮੈਂ ਆ ਰਿਹਾ ਡਾਕਟਰ ਅਰਵਿੰਦ, ਤੁਹਾਡੇ ਸਵਾਲ ਫਜ਼ੂਲ ਆ BJP ਦੇ ਮੁਤਾਬਕ। ਦੇਖੋ ਜੀ KP ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪਹਿਲਾ ਮੌਕਾ ਹੈ ਜਦੋਂ ਕਿਸੇ ਦੇਸ਼ ਦੀ ਕਿਸੇ ਅਚੀਵਮੈਂਟ ਨੂੰ ਚੋਣਾਂ ਦੇ ਨਾਲ ਚੋਣਾਂ ਦੇ ਮੌਕੇ 'ਤੇ ਜੋੜ ਕੇ ਮਤਲਬ ਰਿਲੀਜ਼ ਕੀਤਾ ਗਿਆ। ਤੁਹਾਨੂੰ ਯਾਦ ਹੋਊ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਦੀ ਪਹਿਲਾਂ ਸਰਕਾਰ ਬਣੀ, ਨਹੀਂ ਪਹਿਲਾਂ ਦੀ ਸਟ੍ਰੈਟਜੀ ਹੈ, ਤੁਸੀਂ ਕੀ ਕਰ ਸਕਦੇ? ਪਹਿਲਾਂ ਇਹ ਇਤਰਾਜ਼ ਕੀ ਜਿਤਾ ਸਕਦੇ ਹੋ? ਇਹ ਇਤਰਾਜ਼ ਕੀ ਜਿਤਾ ਸਕਦੇ ਹੋ? ਚੋਣ ਕਮਿਸ਼ਨ ਕੋਲੇ ਜਾਓਗੇ? ਨਹੀਂ ਨਹੀਂ, ਕੀ ਕਹੋਗੇ? ਇਤਰਾਜ਼ ਇਹਦੇ 'ਚ ਬੜਾ ਵੱਡਾ ਹੈ ਵੀ ਤੁਸੀਂ ਹੁਣ ਜਿਹੜੀ ਦੇਸ਼ ਦੀ ਸਿਕਿਉਰਿਟੀ ਨਾਲ ਜੁੜੇ ਹੋਏ ਇਸ਼ੂਜ਼ ਹੈ, ਹੁਣ ਉਹਨਾਂ ਨੂੰ ਵੀ ਇੰਨਾ ਪੋਲੀਟੀਕਲਾਈਜ਼ ਇਸ ਲੈਵਲ ਤੱਕ ਕਰ ਲਿਆ ਵੀ ਉਹਨਾਂ ਨੂੰ ਚੋਣਾਂ ਦੇ ਲੈਵਲ 'ਤੇ ਕਰ। ਇਹੀ ਮੈਂ ਉਦਾਹਰਨ ਦੇਣੀ ਚਾਹੁੰਦਾ ਕਿ ਵਾਜਪਾਈ ਜੀ ਜਦੋਂ ਨਿਊਕਲੀਅਰ ਟੈਸਟ ਕਰਨਾ ਚਾਹੁੰਦੇ ਸੀ ਪਹਿਲੀ ਸਰਕਾਰ ਵੇਲੇ ਜਿਹੜੀ 13 ਦਿਨ ਰਹੀ ਸੀ, ਸਾਡੇ ਜਿਹੜੇ ਸੀਗੇ ਸਾਇੰਟਿਸਟ ਉਹਨਾਂ ਨੇ ਵਾਪਸ ਕਰ ਲਏ ਸੀ ਉੱਥੋਂ ਕਿ ਨਹੀਂ ਤੁਸੀਂ, ਤੁਹਾਨੂੰ ਬਹੁਮਤ ਨਹੀਂ ਮਿਲਿਆ, ਅਸੀਂ ਨਹੀਂ ਟੈਸਟ ਕਰ ਲਾਂਗੇ। ਤੁਸੀਂ ਇਹਨਾਂ ਨੂੰ ਵਿਗਿਆਨੀਆਂ ਨੂੰ ਛੋਟ ਨਹੀਂ ਦਿੰਦੇ ਸੀ, ਖੋਲ ਨਹੀਂ ਦਿੰਦੇ ਸੀ, ਨਾ ਤੁਸੀਂ ਫੌਜ ਨੂੰ ਖੋਲ ਦਿੰਦੇ ਸੀ। ਮੈਂ ਤੁਹਾਨੂੰ ਦੱਸਦਾ BP ਨਰਸਿਮਾ ਰਾਓ ਦੇ ਵੇਲੇ ਪੋਖਰ ਲਈ ਟੋਟਲ ਤਿਆਰੀ ਕਰਕੇ ਉਹਨਾਂ ਨੇ ਜਾਂਦੇ ਹੋਏ ਕਿਹਾ, ਜਦੋਂ ਉਹਨਾਂ ਨੇ ਇਹਨਾਂ ਨੂੰ ਹੈਂਡ ਓਵਰ ਕੀਤਾ, ਮੈਂ ਸਾਰਾ ਕੰਮ ਕਰਤਾ, ਆ ਤੁਸੀਂ ਕਰ ਲਿਓ। ਇਸ ਕਰਕੇ ਕਦੇ ਵੀ ਦੇਸ਼ ਦੀ ਸਿਕਿਉਰਿਟੀ ਜਾਂ ਇਸ ਕਿਸਮ ਦੇ ਸੁਰੱਖਿਆ ਨਾਲ BJP ਖੇਡ ਰਹੀ ਹੈ, ਕਾਂਗਰਸ ਦਾ ਇਲਜ਼ਾਮ ਹੈ। ਮੇਰਾ ਖਿਆਲ ਹੈ ਕਿ ਦੇਖੋ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਜੇ ਆਪਾਂ ਚੀਜ਼ਾਂ ਨੂੰ ਪੋਲੀਟੀਸਾਈਜ਼ ਕਰਾਂਗੇ, ਆਪਣੀਆਂ ਵੋਟਾਂ ਨੂੰ ਮੱਦੇਨਜ਼ਰ ਰੱਖ ਕੇ ਦੇਸ਼ ਦੀ ਪਹਿਲੇ ਸੁਰੱਖਿਆ, ਭਾਵੇਂ ਉਹ ਬਾਲਾਕੋਟ ਦਾ ਅਟੈਕ ਹੋਵੇ ਜਾਂ ਹੋਰ ਵੀ ਕੁਝ ਕਰਾਂਗੇ, ਤਾਂ ਉਹ ਇੱਕ ਹੌਲੀ ਹੌਲੀ ਜਿਹੜੀ ਆਰਮੀ ਦੇ ਰਾਜਨੀਤੀ ਕਰਨ, ਜਿਸ ਤਰ੍ਹਾਂ ਅਸੀਂ ਪਾਕਿਸਤਾਨ 'ਚ ਦੇਖਦੇ ਹਾਂ ਉੱਧਰ ਨੂੰ ਗੱਲ ਜਾਊਗੀ। ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਜਨਰਲੀ ਇਹ ਬਿਲੀਵ ਕੀਤਾ ਜਾਂਦਾ ਆ ਕਿ ਉੱਥੋਂ ਦੀ ਜਿਹੜੀ ਰਾਜਨੀਤੀ ਆ ਉਹ ਉੱਥੋਂ ਦੀ ਆਰਮੀ ਦੇ ਥੰਮ ਥੱਲੇ ਆ। ਇੱਥੇ ਜੇ ਇਸ ਤਰ੍ਹਾਂ ਕਰਾਂਗੇ ਤਾਂ ਉਹ ਉਹਨਾਂ ਨੂੰ ਫਿਰ ਇਸ ਗੱਲ ਦੀ ਹਿੰਮਤ ਪਊਗੀ ਸਾਡੇ ਡਿਫੈਂਸ ਫੋਰਸਿਸ ਨੂੰ ਵੀ ਕਿ ਇਹਨਾਂ ਨੂੰ ਅਸੀਂ ਵਿੱਚ ਫਿਰ ਪੁੱਛ ਕੇ ਕਰਨਾ ਆ। ਫਿਰ ਜੇ ਸਾਡੀ ਪੋਲੀਟੀਸਾਈਜੇਸ਼ਨ ਹੋਣੀ ਆ ਤਾਂ ਫਿਰ ਅਸੀਂ ਸਿੱਧਾ ਆਪਣਾ ਦਬਾਅ ਪਾਵਾਂਗੇ। ਇਹ ਇੱਕ ਮਾੜੀ, ਮੇਰਾ ਖਿਆਲ ਕਿਸੇ ਦੇ ਮੂੰਹ ਨੂੰ ਸੱਤਾ ਦਾ ਸਵਾਦ ਲਾਉਣਾ ਇਹ ਮਾੜੀ ਗੱਲ ਹੋਊਗੀ। ਸਾਨੂੰ ਜਿਸ ਤਰ੍ਹਾਂ ਦਾ ਸਾਡਾ ਸਿਸਟਮ ਹੈਗਾ, ਸੰਵਿਧਾਨਿਕ ਸਿਸਟਮ ਹੈ, ਉਂਝ ਚੱਲਣਾ ਚਾਹੀਦਾ। ਵੈਸੇ ਮੈਂ ਇਹ ਗੱਲ ਕਹਿੰਦਾ, ਮੈਂ ਅੱਜ ਆਪ ਇਸ ਗੱਲ ਦਾ ਵਿਕਟਮ ਆ ਕਿ ਜੋ ਅੱਜ ਹੋਇਆ ਇਹ ਕੀ ਲੋੜ ਸੀ? 11:30 ਤੁਸੀਂ ਟਵੀਟ ਕੀਤਾ ਕਿ 12:15 ਦੇ ਵਿਚਾਲੇ ਪ੍ਰਧਾਨ ਮੰਤਰੀ ਆਪਣਾ ਕੋਈ ਨਵਾਂ ਸੰਦੇਸ਼ ਦੇਣਗੇ, ਸਾਰੇ ਦੇਸ਼ ਦਾ ਮੀਡੀਆ, ਸਾਰੇ ਲੋਕ ਅੱਜ, ਕਿਉਂਕਿ ਸਵੇਰੇ ਇਮਰਾਨ ਖਾਨ ਦਾ ਵੀ ਬਿਆਨ ਆ ਗਿਆ ਸੀਗਾ ਪਾਕਿਸਤਾਨ ਤੋਂ ਕਿ ਕੁਛ ਅਟੈਕ ਹੋਰ ਹੋ ਸਕਦਾ। ਹੁਣ ਕਿਸੇ ਨੂੰ ਇਹ ਸਮਝ ਨਹੀਂ ਸੀ ਪੈ ਰਹੀ ਕਿ ਪ੍ਰਧਾਨ ਮੰਤਰੀ ਨੂੰ ਕਿਹੜੀ ਐਮਰਜੈਂਸੀ ਪਈ ਹੈ ਕਿ ਉਹ ਦੇਸ਼ ਦੇ ਮੀਡੀਆ ਨੂੰ ਆਪ ਸੰਬੋਧਿਤ ਹੋ ਰਹੇ ਆ ਔਰ ਅਸੀਂ ਬੈਠੇ ਰਹੇ 1 ਘੰਟਾ ਜਿਹੜੇ ਐਂਕਰ ਸੀਗੇ ਉਹਨਾਂ ਦੇ ਦੇਸ਼ ਨੂੰ ਕਿਹਾ, ਪੂਰੇ ਦੇਸ਼ ਨੂੰ ਕਿਹਾ, ਦੇਸ਼ ਦੀ ਜਨਤਾ ਸੁਣੇ, ਸਾਰਿਆਂ ਨੂੰ ਕਿਹਾ, ਸਾਰੇ 1 ਘੰਟਾ ਹੋਲਡ ਤੇ ਟਾਰਗੇਟ ਕਰ, 1 ਘੰਟਾ ਹੋਲਡ ਤੇ ਪਾ ਕੇ ਐਂਕਰਾਂ ਦੇ ਸੰਗ ਸੁੱਕ ਗਏ, ਉਹਨਾਂ ਨੂੰ ਪਤਾ ਨਾ ਲੱਗੇ ਕੀ ਕਰ, ਕਿਤਿਓਂ ਕੋਈ ਇਨਫੋਰਮੇਸ਼ਨ ਨਾ ਆਵੇ। ਤੁਸੀਂ ਜੇ ਇਹੋ ਜਿਹੀ ਇਨਫੋਰਮੇਸ਼ਨ ਆ, ਕਿਉਂ ਨਹੀਂ ਤੁਸੀਂ ਪਹਿਲਾਂ ਦੱਸਦੇ ਕਿ ਇਹੋ ਜਿਹੇ ਇਸ ਇਸ਼ੂ ਦੇ ਉੱਤੇ ਉਹਨਾਂ ਨੇ ਗੱਲ ਕਰਨੀ ਆ? ਕੋਈ ਕਿਊ ਨਹੀਂ ਹੈਗਾ, ਚੁੱਪ ਕਰਕੇ ਆ ਕੇ ਸਿੱਧਾ ਅਨਾਊਂਸ ਕੀਤਾ, ਇਹ ਕੀ ਮਤਲਬ ਬਣਦਾ ਹੈ? ਉਹ ਪ੍ਰਧਾਨ ਮੰਤਰੀ ਦੇਣਾ ਚਾਹੀਦਾ ਸੀਗਾ, ਹੈ ਕਿਊ ਕੀ ਦੇਣਾ ਚਾਹੀਦਾ ਸੀਗਾ,
क्यों दिंदे कि असी इस गल ते गल करनी आ असी प्रधानमंत्री आउणगे कुछ साडी डिफेंस दे उत्ते जां किसे चीज दे उत्ते कोई अनाउंसमेंट तुसी एक घंटे लई नहीं कई बंदियां दे दिल दी धड़कन ना बंदे मर गए होणगे मैनूं लगदा तुहानूं कल नूं खबरां आ जाणगियां क्योंकि मैं थोड़ा लाइटर मोड ते गल कर लैने मैनूं कई ने पुछा नोटबंदी तां नहीं हो रही दुबारा मैं इह कहिआ कि नोटबंदी वेले तुसी मैं बस लास्ट गल करनी आ बाकी साथी बोलणगे नोटबंदी वेले वी इहो कहिआ आके सडनली छड़प्पा मार के टीवी ते खड़े हो गए आरबीआई ने इजाजत नहीं सी दित्ती उन्हां कोलो बाद विच इजाजत लई आ ते जो तुसी इकोनोमिस्ट भी हो गए तुसी पॉलिटिशियन भी हो गए तुसी साइंटिस्ट भी हो गए तुसी एक हुण वर्दी पाउण वाली रह गई आ किसे दिन मैनूं लगदा मोदी जी जहाज उड़ा के पाकिस्तान ना लै जाण चलो इह गल्लां नहीं करनियां चाहीदियां छोटा जिहा ब्रेक लै लां मैं एक छोटा जिहा ब्रेक लैंदे आ ब्रेक तों वापस आवांगे देश नूं वधाई देणी बनदी आ नहीं बनदी सवाल इत्थे आ के रुकिआ हैगा पर सवाल इत्थे आ के नहीं रुकता हैगा कि विज्ञानी वधाई दे पात्र हैगे आ वो चंगा काम कर रहे हैं सानू उन्हां नूं सलाम करना चाहिए हैगा पर इस मुद्दे ते सियासत हो रही है मैनू ज़्यादा कुछ नहीं पता शायद इस पैनल विच भी ज़्यादा कुछ नहीं पता होगा कि ए परीक्षण आ जिहड़ा वो किस ते कीता गया ते क्यों कीता गया इस दी वजह की हैगी आ पर जिन्नी कि जानकारी इस पैनल दे विचों निकल के आएगी तुहाडे सामने रखांगे इस जानकारी नूं तुहाडे नाल सांझा करना इसलिए बनता हैगा क्योंकि इस मुद्दे ते सियासत हो रही है ते सियासत ਨੂੰ ਐਡਰੈਸ ਕਰਨਾ ਬਣਦਾ ਹੈਗਾ ਕਿ ਸਿਆਸਤ ਇਸ ਮੁੱਦੇ 'ਤੇ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਸਪੇਸ 'ਚੋਂ ਕਿਹੜੀ ਸ਼ਕਤੀ ਲੱਗਦੀ ਵੀ ਸਿਆਸਤ ਬ੍ਰੇਕ ਤੋਂ ਵਾਪਸ ਆ ਰਿਹਾ ਵੱਡਾ ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਦੇਸ਼ ਦੀ ਸੁਰੱਖਿਆ ਹੀ ਮਿਸ਼ਨ 2019 ਦਾ ਏਜੰਡਾ ਕਿਉਂ ਖਾਸ ਪੈਨਲ ਸਾਡਾ ਮੌਜੂਦ ਹੈਗਾ ਅਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਹਾਂ ਵਿਕਰਮਜੀਤ ਸਿੰਘ ਸੀਨੀਅਰ ਪੱਤਰਕਾਰ ਨੇ ਵਿਕਰਮਜੀਤ ਸਿੰਘ ਤੁਸੀਂ ਦੇਸ਼ ਦੀ ਸੁਰੱਖਿਆ ਬਾਰੇ ਬੜੀ ਲੰਬੀ ਚਰਚਾ ਕਰਦੇ ਹੋ ਡਿਫੈਂਸ ਦੇ ਬਾਰੇ ਤੁਹਾਡੀ ਚੰਗੀ ਜਾਣਕਾਰੀ ਹੈਗੀ ਹੈ ਵਿਕਰਮਜੀਤ ਇਹ ਪੂਰਾ ਮਸਲਾ ਹੈ ਕੀ ਹੈ ਪਹਿਲਾਂ ਮਸਲਾ ਸਮਝਾ ਦਿਓ ਥੋੜ੍ਹਾ ਜਿਹਾ ਤੁਹਾਨੂੰ ਜਾਣਕਾਰੀ ਹੋਵੇ आई थिंक ये एक देश की एक अचीवमेंट है इन द कंबाइंड रिसर्च एंड टेक्नोलॉजी ऑफ नॉट ओनली DRDO बट इसरो इंडियन स्पेस रिसर्च ऑर्गेनाइजेशन और ये जी मिजाइल डिवेलप की है टू हिट सैटेलाइट 300 किलोमीटर से इट ऑलसो डेमोन्स्ट्रेट्स केपेबिलिटी टू हिट बैलिस्टिक मिजाइल्स जीडिया इंडिया अटैक कर सकती हैं इट इज़ नॉट ओनली एंटी सैटेलाइट It is actually jada program jada ye missile inhane use kiti hai to hit the satellite today it is part of the anti ballistic missile program india da jada prithvi anti ballistic missile program india odi missile interceptor aj use kiti hai on a satellite so I think it is a very important milestone in india's capability yes. military capability in space kyunki india nu threat ballistic missiles bhi bahut zyada hai चीन को बैलिस्टिक मिसाइल्स ने ठीक है दे हैव चाइना ऐसे ही घबराया आज चाइना दी स्टेटमेंट आई है बड़ी ब्रीफ स्टेटमेंट आई है चाइना दी उन्होंने कहा है कि वी होप दैट द स्पेस जरा स्पेस है दुनिया दा सारी दुनिया नो कॉमनली बिलोंग करता वो मिलिटराइज ना हो सके बट चाइना दी एक बड़ा ये हिपोक्रिटिकल जा स्टैंड है क्योंकि चाइना ने आप 800 किलोमीटर दूर ते एक सैटेलाइट नो डिस्ट्रॉय करके अपनी कैपेबिलिटी डेमोन्स्ट्रेट की सी और उसका यह नुकसान होया सीगा कि जदों सैटेलाइट डिस्ट्रॉय की चाइना ने तो वो 2000 तो ज़्यादा फ्रैगमेंटेशन डेबरी जिन्होंने कहते सीगे वो स्पेस विच टुट के कर गई और दूजिया सैटेलाइट जिहड़ियां सारे देश यूज करते फॉर पीसफुल परपसिज उन्हों चाइना ने थ्रैटन किया 2000 उस तो लागे छागे US ने भी एक सैटेलाइट डिस्ट्रॉय की थी पर वो सैटेलाइट सी 240 किलोमीटर दूर फ्रॉम दी सी लेवल और ओदे नाल वो इंटेलिजेंस ही सैटेलाइट सी ओदे नाल US वांटेड टू डिस्ट्रॉय दैट ओदा डेब्रिस इन्ना नुकसान नहीं कीता सी और मैनू ए भी होप है कि इंडिया गवर्नमेंट ऑफ इंडिया दी भी स्टेटमेंट आई है कि जड़ी आज असी 300 किलोमीटर ते मारी है ओ ओदी डेब्री भी ज्यादा अफेक्ट नहीं कीती क्योंकि वो सक बैक इनटू अर्थ आ जाएगी बट ਉਹਦੀ ਵੀ ਕਿੱਥੇ ਹਿੱਟ ਫਾਲ ਕਰੇਗੀ ਉਹਦਾ ਵੀ ਪ੍ਰੋਬਲਮ ਹੈ ਬਟ ਨਾਟ ਸੋ ਮਚ ਨਹੀਂ ਮੇਰਾ ਸਵਾਲ ਇਸ ਕਰਕੇ ਸੀ ਜਦੋਂ ਮੋਦੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਸ਼ਾਂਤੀ ਬਣਾਏ ਰੱਖਣਾ ਸਾਡਾ ਮਕਸਦ ਹੈ ਯੁੱਧ ਨਹੀਂ ਹਾਂ ਇਹਦਾ ਮਤਲਬ ਕੀ ਹੈਗਾ ਇਹਦਾ ਮਤਲਬ ਇਹ ਹੈਗਾ ਕਿ ਇਹ ਜਿਹੜੇ ਵੈਪਨਸ ਨੇ ਜਿਹੜੇ ਐਂਟੀ ਸੈਟੇਲਾਈਟ ਵੈਪਨ ਹੈ ਇਟ ਇਜ਼ ਐਕਚੁਅਲੀ ਅ ਵੈਪਨ ਆਫ ਡੈਟਰੈਂਸ ਇਟ ਇਜ਼ ਨਾਟ ਰੀਅਲੀ ਅ ਵੈਪਨ ਆਫ ਅਫੈਂਸ ਜਿਸ ਤਰ੍ਹਾਂ ਅਗਰ ਦੋ ਦੋਸ਼ਾਂ ਕੋਲ ਪ੍ਰਮਾਣੂ ਹਥਿਆਰ ਹੋਣ ਲਾਈਕ ਇੰਡੀਆ ਕੋਲ ਪ੍ਰਮਾਣੂ ਹਥਿਆਰ ਨੇ ਅਤੇ ਪਾਕਿਸਤਾਨ ਕੋਲ ਵੀ ਹੈਗੇ ਚਾਈਨਾ ਕੋਲ ਵੀ ਹੈ ਤਾਂ ਇਹਦਾ ਉਹ ਮਤਲਬ ਨਹੀਂ ਕਿ ਇੱਕ ਦੂਜੇ 'ਤੇ ਉਹ ਫਾਇਰ ਕਰਦੇ ਨੇ ਉਹਦਾ ਇਹ ਮਤਲਬ ਹੈ ਕਿ ਦੂਜੇ 'ਤੇ ਹਮਲਾ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਡਰ ਹੈ ਕਿ ਅਗਰ ਪ੍ਰਮਾਣੂ ਹਥਿਆਰ ਯੂਜ਼ ਕਰੀਏ ਤਾਂ ਦੋਨੋਂ ਦੇਸ਼ਾਂ ਦਾ ਬਹੁਤ ਨੁਕਸਾਨ ਹੋ ਜਾਏਗਾ ਸੋ ਸੈਟੇਲਾਈਟ ਵੈਪਨ ਸਿਮਿਲਰਲੀ ਇਜ਼ ਅ ਵੈਪਨ ਆਫ ਡੈਟਰੈਂਸ ਕਿ ਤੁਸੀਂ ਯੁੱਧ ਨਾ ਕਰੋ ਕਿਉਂਕਿ ਸਾਡੇ ਕੋਲ ਵੀ ਹੈ ਤੁਹਾਡੇ ਕੋਲ ਵੀ ਹੈ ਔਰ ਸਭ ਤੋਂ ਵੱਡਾ ਜਿਹੜਾ ਇਹਦਾ ਮੈਸੇਜ ਹੈ ਇਜ਼ ਟੂ ਚਾਈਨਾ
क्योंकि चाइना की जिहड़ी एंटी सैटेलाइट कैपेबिलिटीज़ ने जां स्पेस वेपनाइजेशन की कैपेबिलिटीज़ ने वो बहुत एडवांस ने। और मैं गल कहना चाहवांगा कि जिहड़ी इंडिया ने तुसीं कह रहे हो विक्रमजीत भी चाइना लई बहुत वड्डा सुनेहा है। यस चाइना लई सुनेहा ना तुसीं बिल्कुल। तो विरोधी पार्टियां आपदे आप लई सुनेहा क्यों मनन लग पईआं फिर? ना वी विल कम टू दैट बिकॉज ये जिहड़ी टाइमिंग ऑफ द अनाउंसमेंट और किसने की थ्रू विच मीडियम वो बिकम्स अ प्रॉब्लमैटिक इशू विच इज़ पोलिटिकल के मोदी साहब ने इलेक्शन कोड के कॉन्डक्ट के बाद किया देर वॉज नो इमीजिएट नैशनल सिक्योरिटी थ्रेट टू ओकेजन कि अज डेमोन्स्ट्रेट करनी है डिटरेंस कैपेबिलिटी ये सिर्फ सियासत को देखते हुए किया गया। यस ये पहला भी किया जा सकता टाइमिंग और नहीं टाइमिंग बिल्कुल ये पहला भी किया जा सकता सी अज की थ्रेट हैगी है जो तुसी स्पेस डिटरेंस कैपेबिलिटी डेमोन्स्ट्रेट करना चाहते हो। ठीक है और मैं एक गल तुहानू ऐड करांगा बिल्कुल कमिंग बैक टू माई फर्स्ट एस्पैक्ट ऑफ इट्स रेलिवेंस टू इंडियाज सिक्योरिटी एंड फ्यूचर के ये जिहड़ी कैपेबिलिटी है साड़ी ऑफ स्पेस डिटरेंस क्यों क्योंकि सैटेलाइट जिहड़े ने देखो जिहड़े मिलिट्री सैटेलाइट्स ने वो 2000 किलोमीटर तक दूर अर्थ तो ऑर्बिट कर सकते हैं। सो पहला तो सानू थोड़ी जी लिमिटेशन ये है कि सिर्फ 300 किलोमीटर तक हिट किया सो वी हैव टू डिवेलप कैपेबिलिटीज बियॉन्ड 300 किलोमीटर कि अगर 1000 किलोमीटर से सैटेलाइट दुश्मन की कुमरी है साड़ी सारी बैटलफील्ड पिक्चर्स लै रही है मोनीटर कर रही है सानू उन्हें हिट करना पैना। सो 300 किलोमीटर इज एट द लो एंड ऑफ द स्पैक्ट्रम सो वी नीड हायर कैपेबिलिटी बट शो तो किया ना कि 300 दी सो दैट इज़ वन। दूजा पोलिटिकली जब आप गल करते हैं तो मैं सवाल पूछना चाहना कि रीसेंटली बालाकोट एयरफोर्स स्ट्राइक्स हुई उस तो पहला पैरा रेजिमेंट स्ट्राइक्स हुई इंडियन एयरफोर्स का पायलट भी कैप्चर होया साडा जहाज भी गिरया बहुत सीरियस इशू सी बिल्कुल युद्ध का माहौल आ गया सीगा तद ते प्रधानमंत्री जी ने कोई नेशन नू एड्रैस नहीं किया प्राइम मिनिस्टर डिड नॉट एड्रैस द नेशन बट ऑन दिस इशू जब कोई नैशनल सिक्योरिटी थ्रैट भी नहीं सीगा ना कोई ऐ जी कोई गल सीगी कि तुसी स्पेस डिटरेंस नू डेमोन्स्ट्रेट करो ओ मॉडल कोड ऑफ कंडक्ट ते बाद आके क्यों कर दे। बहुत बेहतरीन सवाल है बहुत बहुत ऊंदा सवाल है बहुत संजीदा सवाल है। मैं नु ही जोड़ूंगा तत् एदा ही है कि राहुल गांधी ने जिहड़ा 2 दिन पहला न्याय स्कीम लॉन्च कीती है और जिहड़ा नैशनल डिबेट नू वापस आम आदमी दे मुद्दयां ते टर्न कीता है कि अनइंप्लॉयमेंट गरीबी फार्मर डिस्ट्रेस वो मैं लगता है जिहड़ा मोदी साहब की इलेक्शन कैंपेन ऑन नैशनल सिक्योरिटी ऑन हिंदुत्व एंड एंटी करप्शन इन्हों मोदी साहब के 3 प्लैंक्स ने वो तो कितने डिवर्ट लगी इन्हों मैं तो साहब मुद्दा यह हैगा कि मोदी साहब ना तो प्रेस कॉन्फ्रेंस करते हैं ना मोदी साहब ने उदो देश को एड्रैस किया इस मुद्दे तो देश को एड्रैस करना आ गया जो कि यहोजा कोई थ्रैट नहीं सीगा। इस सवाल का की जवाब मैं थोड़ा मैं टाइम देना मैं पहले भी यह जिक्र किया कि जदों भी देश की कोई अचीवमेंट होंदी है समय समय से प्रधानमंत्री तो ही उसकी अनाउंसमेंट होंदी रही है चाहे असी इंडिया की न्यूक्लीयर डील हुई सी अमेरिका दे नाल अचीवमेंट नहीं सी मित्र साहब अचीवमेंट रही सी जदों अमरिंदर नूं छड़ाया गया उत्थों जवाब देना मैं अपनी गल पूरी गल पूरी बालाकोट का जिक्र इन्होंने भी किया मैं सारी गल का जवाब दूंगा चाहे न्यूक्लियर डील हुई अमेरिका डॉक्टर मनमोहन सिंह ने अनाउंसमेंट की पोखरण टेस्ट किया गया सी असी किसी देश नू कोई धमकी नहीं सी दे रहे असी पोखरण टेस्ट किया वाजपेयी साहब ने उहदा अनाउंसमेंट की सी बैंक्स की नैशनलाइजेशन हुई श्रीमती इंदिरा गांधी ने अनाउंसमेंट की सो इदां दे या जिहड़ा असी उस तो बाद बंगलादेश बनिया उस वेले भी श्रीमती इंदिरा गांधी ने अनाउंसमेंट कीतियां इस समय समय से जदों भी देश की कोई वड्डी अचीवमेंट हुंदी है जिस दे लई देश गौरवान्वित महसूस करदा है उसदी मैं दस रहा देखो हुण जिहड़ी तुसीं गल करदे हो कि भी ये टाइमिंग दे बारे च गल कीती है कि टाइमिंग ऐसी है देखो DRDO ने अज तो 7 साल पहले इस गल दी परमिशन मंगी सी गवर्नमेंट ऑफ इंडिया तो कि सानू परमिशन दिती जावे असीं ये टेस्ट कर सकते हैं असीं इस टेस्ट नू सानू करन दी परमिशन दिती जावे लेकिन उस वेले दी सरकार ने परमिशन नहीं दित्ती यानी कि DRDO दी ओ तैयारी पूरी सीगी
तैयारी पूरी सी उस वेले दी सरकार ने मंजूरी नहीं दी जवाब दे रहे हो कह रहे हो डीआरडीओ ਤਿਆਰ ਸੀ ਅੱਜ ਤੋਂ 7 ਸਾਲ ਪਹਿਲਾਂ ਇਹ ਤੁਹਾਡੀ ਵੱਡੀ ਹੈ ਮਿੱਤਲ ਸਾਹਿਬ ਇਹ ਮੇਰੀ ਨਹੀਂ ਹੈ ਸਟੇਟਮੈਂਟ ਹੈ ਡੀਆਰਡੀਓ ਦੀ ਸਟੇਟਮੈਂਟ ਹੈ ਡੀਆਰਡੀਓ ਦੀ ਸਟੇਟਮੈਂਟ ਹੈ ਨਾ ਡੀਆਰਡੀਓ ਦੇ ਨਾਲ ਖੜਦੇ ਹੋ ਨਾ ਤੁਸੀਂ ਡੀਆਰਡੀਓ ਡੀ ਦੇ ਉਪਲਬਧੀ ਤੇ ਤੁਸੀਂ ਕ੍ਰੈਡਿਟ ਲੈ ਸਕਦੇ ਹੋ ਤੁਸੀਂ ਇਸ ਗੱਲ ਨੂੰ ਵੀ ਹੁਣ ਅਪਲਾਈ ਕਰੋ ਅੱਗੇ ਸਾਰੀ ਸਪੀਚ ਪ੍ਰਧਾਨ ਮੰਤਰੀ ਜੀ ਦੀ ਸੁਣ ਲਓ ਮੈਂ ਜਿਹੜੀ ਸਟੇਟਮੈਂਟ ਦਿੱਤੀ ਹੈ ਪਹਿਲੇ ਉਹ ਸੁਣ ਲਓ ਅਸੀਂ ਕਿਤੇ ਵੀ ਪ੍ਰਧਾਨ ਮੰਤਰੀ ਨੇ ਇਹ ਨਹੀਂ ਕਿਹਾ ਵੀ ਮੇਰੀ ਅਚੀਵਮੈਂਟ ਹੈ ਉਹਨਾਂ ਨੇ ਵੀ ਸਾਇੰਟਿਸਟ ਨੂੰ ਵਧਾਈ ਦਿੱਤੀ ਹੈ ਉਹਨਾਂ ਦੀ ਅਚੀਵਮੈਂਟ ਤੁਹਾਡੀ ਟਾਈਮਿੰਗ ਤੇ ਸਵਾਲ ਮੈਂ ਵੀ ਇਹੀ ਕਹਿ ਰਿਹਾ ਤੁਹਾਨੂੰ ਕਿਉਂ ਲੱਗੇ ਫਿਰ ਬਈ ਫਿਰ ਟਾਈਮਿੰਗ ਦਾ ਸਵਾਲ ਦੀ ਗੱਲ ਕਰੋ ਨਾ ਤੁਸੀਂ ਅਚੀਵਮੈਂਟ ਆਪਣੀ ਅਚੀਵਮੈਂਟ ਦੀ ਗੱਲ ਨਾ ਕਰੋ 5 ਸਾਲ ਕਿਉਂ ਲੱਗੇ ਤੁਸੀਂ ਕਹਿ ਰਹੇ ਹੋ ਵੀ ਆਪਣੀ 5 ਸਾਲ ਕਿਉਂ ਲੱਗੇ ਭਾਈ ਮੈਂ ਆਹੀ ਗੱਲ ਦੱਸ ਰਿਹਾ ਤੁਸੀਂ ਪੂਰੀ ਗੱਲ ਸੁਣੋਗੇ ਜੇ ਸੁਣੋਗੇ ਪੇਸ਼ੈਂਟਲੀ ਸੁਣੋਗੇ ਤਾਂ ਜਵਾਬ ਮਿਲੂਗਾ ਜੇ ਤੁਸੀਂ ਹਾਂ ਜਾਂ ਨਾ ਚ ਜਵਾਬ ਅੱਛਦੇ ਹੋ ਤਾਂ ਮੇਰਾ ਖਿਆਲ ਹੈ ਹਾਂ ਜਾਂ ਨਾ ਚ ਦਾ ਜਵਾਬ ਮੈਂ ਤੁਹਾਡੇ ਸਵਾਲ ਦਾ ਜਵਾਬ ਲੈਂਦਾ ਹਾਂ ਭਾਈ ਤੁਸੀਂ ਕਹਿ ਰਹੇ ਹੋ ਸੁਣ ਲਓ ਨਾ ਤੁਸੀਂ ਖੁਦ ਕਹਿ ਮੈਨੂੰ ਤਾਂ ਪਤਾ ਹੀ ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਡੀਆਰਡੀਓ ਤਿਆਰ ਸੀ 2012 ਬਿਲਕੁਲ ਸੁਣ ਲਓ ਹੁਣ ਗੱਲ ਸੁਣੋ ਗੱਲ ਜਿਹੜੀ ਅਚੀਵਮੈਂਟ ਇਹ ਹੋਈ ਹੈ ਉਸਦੇ ਵਾਸਤੇ ਗਵਰਨਮੈਂਟ ਨੇ ਕਿਆ ਕਿਆ ਤਿਆਰੀਆਂ ਕਰਨੀਆਂ ਉਸਦੇ ਵਾਸਤੇ ਪ੍ਰੀਲਿਮਿਨਰੀ ਜਿਹੜੀ ਗਵਰਨਮੈਂਟ ਲੈਵਲ ਤੇ ਕਿਆ ਤਿਆਰੀਆਂ ਹੋਣੀਆਂ ਉਹਦਾ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਲੇਕਿਨ ਗਵਰਨਮੈਂਟ ਨੂੰ ਜਦੋਂ ਇਸ ਠੀਕ ਲੱਗਿਆ ਕਿ ਨਾਓ ਦੀ ਐਟਮੋਸਫੀਅਰ ਕੰਡਸਿਵ ਹੈ ਉਦੋਂ ਉਹਨਾਂ ਨੇ ਪਰਮਿਸ਼ਨ ਦਿੱਤੀ ਔਰ ਉਸ ਪਰਮਿਸ਼ਨ ਤੇ ਕਰ ਹੋਏ ਉਹਨਾਂ ਦੀ ਗਵਰਨਮੈਂਟ ਨੂੰ ਨਹੀਂ ਗੱਲ ਪੂਰੀ ਹੁੰਦੀ ਉਹਨਾਂ ਐਦਾਂ ਨਾ ਕਰਨੇ ਤੁਸੀਂ ਆਦੀ ਗੱਲ ਪੂਰੀ ਕਰਨੀ ਨਹੀਂ ਕੀਤੀ ਤਾਂ ਤੁਸੀਂ ਆਦੀ ਗੱਲ ਦਾ ਜਵਾਬ ਨਹੀਂ ਤੁਹਾਡੇ ਸਵਾਲ ਦਾ ਜਵਾਬ ਹੈ ਮੈਂ ਜਿਹੜੀ ਉਹਨਾਂ ਨੇ ਗੱਲਾਂ ਇੱਕ ਦੋ ਹੋਰ ਕਹੀਆਂ ਮੈਂ ਉਹਨਾਂ ਦੇ ਬਾਰੇ ਮੈਂ ਆ ਰਿਹਾ ਹਾਂ ਚੱਲ ਰਿਹਾ ਸਭ ਕੋ ਲੋਕ ਸੁਣ ਰਹੇ ਪਏ ਪ੍ਰਸਾਦ ਮਜੀਦ ਸਿੰਘ ਅਰਵਿੰਦ ਮਿੱਤਲ ਸਾਹਿਬ ਕਹਿੰਦੇ ਆ 7 ਸਾਲ ਪਹਿਲਾਂ ਤਿਆਰੀ ਸੀ ਉਸ ਵੇਲੇ ਪਰਮਿਸ਼ਨ ਨਹੀਂ ਦਿੱਤੀ ਗਈ ਇਸ ਸਰਕਾਰ ਨੇ ਜਿਗਰਾ ਦਿਖਾਇਆ ਪਰਮਿਸ਼ਨ ਦਿੱਤੀ ਇਹ ਪ੍ਰੀਖਣ ਕੀਤਾ ਗਿਆ ਪ੍ਰੀਖਣ ਸਫਲ ਹੋਇਆ ਕਾਮਯਾਬੀ ਦੀਆਂ ਵਧਾਈਆਂ ਵੀ ਸਾਰੇ ਲੈ ਰਹੇ ਆ ਪ੍ਰਸਾਦ ਮਜੀਦ ਸਿੰਘ ਇਸ ਸਰਕਾਰ ਨੂੰ 5 ਸਾਲ ਕਿਉਂ ਲੱਗੇ ਪਹਿਲੀ ਗੱਲ ਤਾਂ ਉਹ ਜ਼ਰੂਰ ਐਡਰੈਸ ਕਰ ਦੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਮੈਂ ਚਲੋ ਇਹਨਾਂ ਨਾਲ ਗੱਲ ਆਪਾਂ ਐਗਰੀ ਵੀ ਕਰ ਜਾਂਦੇ ਹਾਂ ਪਰ ਐਡਰੈਸ ਕਰਨ ਦਾ ਆਹ ਤਰੀਕਾ ਆ ਕਿ ਤੁਸੀਂ ਮੈਨੂੰ ਫਿਰ ਮੈਂ ਤੁਹਾਨੂੰ ਕਹਿੰਦਾ ਤੁਸੀਂ ਉਹ ਚੀਜ਼ ਨੂੰ ਦੇਖਿਆ ਨਹੀਂ ਹੈ ਮੈਂ ਅੱਜ ਉਸ ਨੂੰ ਭੁਗਤਿਆ ਆ ਕਿ ਤੁਸੀਂ ਇੱਕ ਘੱਟੋ ਘੱਟ ਜੇ 1 ਕਰੋੜ ਲੋਕ ਉਦੋਂ ਦੇਖ ਰਹੇ ਸੀ ਕਿਉਂਕਿ ਐਡੀ ਵੱਡੀ ਐਮਰਜੈਂਸੀ ਵਾਲੀ ਗੱਲ ਸੀ ਅਤੇ 1 ਕਰੋੜ ਘੰਟਾ ਲੋਕਾਂ ਦਾ ਵੇਸਟ ਕਰਤਾ ਦੇਸ਼ ਦੇ ਵਿੱਚ ਇਹ ਕੋਈ ਤਰੀਕਾ ਆ ਨਾ ਉਸ ਕਰਨ ਦਾ ਤੁਸੀਂ ਆਪਣਾ ਜਾ ਕੇ ਪਹਿਲਾਂ ਤਾਂ ਚਲੋ ਕਰਨ ਦੀ ਲੋੜ ਨਹੀਂ ਇਹ DRDO ਦੇ ਸਾਇੰਟਿਸਟ ਕਰਨ ਉਹਨਾਂ ਨੂੰ ਕ੍ਰੈਡਿਟ ਜਾਣਾ ਚਾਹੀਦਾ ਉਹ ਨਾਲ ਹੋਣੇ ਚਾਹੀਦੇ ਆ ਜੇ ਪ੍ਰਾਈਮ ਮਿਨਿਸਟਰ ਵੀ ਕਰਦਾ ਉਹ ਇੱਕ ਪ੍ਰੈਸ ਕਾਨਫਰੰਸ ਕਰਦੇ ਸਾਇੰਟਿਸਟਾਂ ਨੂੰ ਸ਼ਾਬਾਸ਼ੇ ਦਿੰਦੇ ਪ੍ਰਧਾਨ ਮੰਤਰੀ ਵਿੱਚ ਬਹਿੰਦੇ ਆਪਣੀ ਗੱਲ ਹੁੰਦੀ ਨਾਲੇ ਲੋਕਾਂ ਨੂੰ ਐਡਰੈਸ ਕਰਦੇ ਮੀਡੀਆ ਨੂੰ ਤੁਸੀਂ ਆ ਕੇ ਇੱਕ ਇਕੱਲੇ ਦੇ ਇਕੱਲੇ ਜਿਵੇਂ ਕਿਤੇ ਆਪ ਤੀਰ ਮਾਰ ਆਏ ਹੁੰਦੇ ਆ ਇਹ ਗੱਲਾਂ ਸਾਨੂੰ ਠੀਕ ਨਹੀਂ ਲੱਗਦੀਆਂ ਕਰਨ ਅਨਾਊਂਸ ਪਰ ਉਹਨਾਂ ਨੂੰ ਵੀ ਕ੍ਰੈਡਿਟ ਦਿਓ ਉਹਨਾਂ ਨੂੰ ਵੀ ਚਿਹਰਾ ਦਿਖਾਓ ਜਿਨ੍ਹਾਂ ਨੇ ਮਿਹਨਤ ਕੀਤੀ ਦੂਜੀ ਗੱਲ ਉਹ DRDO ਨਾਲ ਉਹਨਾਂ ਨੇ ਬਾਅਦ ਗੱਲਬਾਤ ਕੀਤੀ ਹਾਂ ਜਿਹੜੀ ਗੱਲ ਇਹ ਗੱਲ ਕਹਿ ਰਿਹਾ ਉਹ ਬਿਲਕੁਲ ਇਹਨਾਂ ਦੀਆਂ ਗੱਲਾਂ ਤੋਂ ਲੱਗਦਾ ਕਿ ਜੇ 2012 ਦੇ ਵਿੱਚ ਉਹਨਾਂ ਨੂੰ ਅਲਾਓ ਕੀਤਾ ਸੀਗਾ ਤੇ ਫਿਰ ਇਹ ਵੇਟ ਤੇ ਇਹ ਤਾਂ ਸਾਫ਼ ਦਿਖਦਾ ਹੈ ਕਿ ਕਨੈਕਸ਼ਨ ਤੇ ਸਿਰਫ ਤੇ ਸਿਰਫ ਇਸ ਵੇਲੇ ਗੱਲ ਨੂੰ ਦੂਜੇ ਪਾਸੇ ਲਿਜਾਣ ਦਾ ਦੇਖੋ ਇੱਕ ਗੱਲ ਬੜੀ ਸਾਫ਼ ਆ ਇਹ ਗੱਲ ਠੀਕ ਕਹਿ ਰਹੇ ਆ ਵਿਕਰਮ ਜੀ ਕਿ ਏਜੰਡਾ ਬੜੀ ਮੁਸ਼ਕਲ ਨਾਲ ਨੈਸ਼ਨਲਿਜ਼ਮ ਦੇ ਏਜੰਡੇ ਤੋਂ ਪਾਕਿਸਤਾਨ ਦੇ ਏਜੰਡੇ ਤੋਂ ਕਸ਼ਮੀਰ ਦੇ ਏਜੰਡੇ ਤੋਂ ਹਟਾ ਕੇ ਲੋਕਾਂ ਦਾ ਏਜੰਡਾ ਆਇਆ ਸੀਗਾ ਕਿ ਕਿਹਨੂੰ ਕੀ ਦੇਣਾ ਚਾਹੀਦਾ ਭੁੱਖਮਰੀ ਦਾ ਗਰੀਬੀ ਦਾ ਰਾਹਤ ਦਾ ਇਸ ਕਿਸਮ ਅਤੇ ਸੋਸ਼ਲ ਵੈਲਫੇਅਰ ਦਾ ਏਜੰਡਾ ਆਇਆ ਸੀ ਇਹ ਚੁੱਕ ਕੇ ਫਿਰ ਇੱਕ ਪਾਸੇ ਨੂੰ ਨੈਸ਼ਨਲਿਜ਼ਮ ਨੂੰ ਉਸ ਪਾਸੇ ਨੂੰ ਲਿਜਾਣ ਦੀ ਕੋਸ਼ਿਸ਼ ਆ ਜਿਹੜਾ ਮੈਨੂੰ ਲੱਗਦਾ ਹੈ ਕਿ ਬਹੁਤਾ ਫਾਇਦਾ ਹੋਣ ਵਾਲੀ ਗੱਲ ਨਹੀਂ ਹੈ ਠੀਕ ਹੈ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਬਹੁਤ ਸਾਰੇ ਹੈ ਕਿ ਸਪੇਸ 'ਚੋਂ ਕਿਹੜੀ ਸ਼ਕਤੀ ਲੱਭਦੀ ਸਿਆਸਤ ਸਵਾਲ ਉਸ ਸਿਆਸਤ 'ਤੇ ਵੀ ਹੈਗੇ ਆ ਜਿਹੜੀ ਸਿਆਸਤ ਹੈ ਸਾਡੇ ਵਿਗਿਆਨੀਆਂ ਨੂੰ ਖੁੱਲ੍ਹ ਕੇ ਕੰਮ ਨਹੀਂ ਕਰਨ ਦਿੰਦੀ ਗੀ ਸਿਆਸਤ ਉਸ ਸਿਆਸਤ 'ਤੇ ਵੀ ਸਵਾਲ ਹੈਗੇ ਆ ਜਿਹੜੇ ਫੌਜ ਦੇ ਜਵਾਨਾਂ ਨੂੰ ਖੁੱਲ੍ਹ ਕੇ ਕੰਮ ਨਹੀਂ ਕਰਨ ਦਿੰਦੀ ਗੀ ਪਤਾ ਨਹੀਂ ਉਹ ਸਿਆਸਤ ਕਿਹੜੀ ਹੈਗੀ ਹੈ ਕਿਉਂਕਿ ਸਵਾਲ ਉਦੋਂ ਆਉਂਦੇ ਆ ਜਦੋਂ ਚੋਣਾਂ ਆ ਜਾਂਦੀਆਂ ਉਸ ਤੋਂ ਪਹਿਲਾਂ ਇਹ ਸਵਾਲ ਕਿਉਂ ਨਹੀਂ ਉੱਠਦੇ ਕਿ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕ ਪੁੱਛਣ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਦੇਸ਼ ਦੀ ਸੁਰੱਖਿਆ ਹੀ ਮਿਸ਼ਨ 2019 ਦਾ ਏਜੰਡਾ ਕਿਉਂ ਡਾਕਟਰ ਤਾਰਾ ਸੰਧੂ ਤੁਸੀਂ ਘਬਰਾ ਕੋਈ ਜਾਂਦੇ ਜੋ ਦੇਸ਼ ਦੇ ਵਿੱਚ ਕੋਈ ਸਫਲਤਾ ਦੀ ਗੱਲ ਹੁੰਦੀ ਹੈ ਅਸੀਂ ਤੁਸੀਂ ਕੋਈ ਘਬਰਾ ਜਾਂਦੇ ਇਹਦਾ ਮਤਲਬ ਤੁਸੀਂ ਕਮਜ਼ੋਰ ਹੋ ਨਾ ਨਹੀਂ ਅਸੀਂ ਨਹੀਂ ਘਬਰਾਉਂਦੇ ਹਾਂ ਜੇ ਤਾਂ ਬਾਲਾਕੋਟ ਤੇ ਮਕਬੂਲ ਨਹੀਂ ਡਾਕਟਰ ਤਾਰਾ ਸੰਧੂ ਸਵਾਲ ਪੂਰਾ ਸੁਣ ਲਓ ਸਵਾਲ ਪੂਰਾ ਸੁਣ ਲਓ ਪਤਾ ਨਹੀਂ ਤੁਸੀਂ ਇੰਪੇਸ਼ੈਂਸ ਕਿਉਂ ਹੋਏ ਪਏ ਸਾਰੇ ਮੇਰੇ ਵਾਂਗ ਸਵਾਲ ਇਹ ਹੈਗਾ ਡਾਕਟਰ ਤਾਰਾ ਸੰਧੂ ਜੀ ਕਿ ਜੇ ਤੁਹਾਡੇ ਕੋਲੇ ਕੋਈ ਏਜੰਡਾ ਨਹੀਂ ਹੈਗਾਗਾ ਜੀ ਤੇ ਫਿਰ ਮਿਸਟਰ ਮੋਦੀ ਕੀ ਕਰਨ
ਜੇ ਤੁਹਾਡਾ ਏਜੰਡਾ ਤੁਸੀਂ ਚੱਕਦੇ ਹੋ ਉਸ ਏਜੰਡੇ ਤੋਂ ਬਾਅਦ ਆਪਦਾ ਏਜੰਡਾ ਆਪਦੇ ਤੇ ਸੈੱਟ ਉਹਦੇ ਤੇ ਕੋਈ ਸੈੱਟ ਕਰਨਾ ਮੈਂ ਵਿਰੋਧੀ ਇਹਦਾ ਮਤਲਬ ਵਿਰੋਧੀ ਕਮਜ਼ੋਰ ਹੈਗੇ ਆ ਤੁਹਾਡੇ 'ਚ ਦਮ ਨਹੀਂ ਹੈਗਾ ਮਤਲਬ ਕੇਪੀ ਜੀ ਮੈਂ ਇਹ ਕਹਿਣੀ ਚਾਹੁੰਦਾ ਵੀ ਪਹਿਲੀ ਗੱਲ ਤਾਂ ਇਹ ਪਹਿਲਾ ਪ੍ਰਾਈਮ ਮਿਨਿਸਟਰ ਹੈ ਜਿਹਨੂੰ ਆਪਾਂ ਨਾਂ ਦੇ ਸਕਦੇ ਐਡਵੈਂਚਰਿਸਟ ਪ੍ਰਾਈਮ ਮਿਨਿਸਟਰ ਇੱਕ ਪੋਲੀਟੀਕਲ ਟਰਮੀਨੋਲੋਜੀ 'ਚ ਦੂਜਾ ਜੇ ਤੁਹਾਡੇ ਬਾਲਕੋਟ ਤੁਹਾਡੇ ਪ੍ਰਧਾਨ ਸਾਹਿਬ ਵਿਸ਼ਵ ਥੀਏਟਰ ਦਿਵਸ ਦੀਆਂ ਮੁਬਾਰਕਾਂ ਦਿੰਦੇ ਮੈਨੂੰ ਮੈਨੂੰ ਤੁਸੀਂ ਐਡਵੈਂਚਰਸ ਕਹਿ ਤਾ ਮੈਨੂੰ ਗੱਲ ਤਾਂ ਨਵੇਂ ਨਾਮ ਦੇ ਰਹੇ ਹੋ ਗੱਲ ਕਰ ਲੈਣ ਦੋ ਬਾਲਾਕੋਟ ਤੇ ਜਦੋਂ ਮਕਬੂਜ਼ਾ ਕਸ਼ਮੀਰ ਸਰਜੀਕਲ ਸਟ੍ਰਾਈਕ ਹੁੰਦੀ ਹੈ ਤਾਂ ਮੋਦੀ ਸਾਹਿਬ ਤਾਂ ਨਹੀਂ ਸਾਹਮਣੇ ਆਉਂਦੇ ਜਦੋਂ ਉਹਦੇ 'ਤੇ ਡਾਊਟ ਹੁੰਦੇ ਆ ਮਿਲਟਰੀ ਦੇ ਜਿਹੜੇ ਆ ਉਹਨਾਂ ਨੂੰ ਮੂਹਰੇ ਕਰਕੇ ਉਹੀ ਪ੍ਰੈਸ ਕਾਨਫਰੰਸ ਕਰਦੇ ਉਹੀ ਮੀਡੀਆ ਨੂੰ ਐਡਰੈਸ ਕਰਦੇ ਆ ਅਤੇ ਅੱਜ ਡੀ ਆਰ ਪਾਸੇ ਅਤੇ ਮੋਦੀ ਸਾਹਿਬ ਮੂਹਰੇ ਇਹ ਇਲੈਕਸ਼ਨ ਸਟੰਟ ਨਹੀਂ ਤਾਂ ਹੋਰ ਕੀ ਹੈ ਮੋਦੀ ਸਾਹਿਬ ਜਾਂ ਉਹਨਾਂ ਦੀ ਟੀਮ ਸਾਰੀ ਇਹ ਕਹਿੰਦੀ ਹੈਗੀ ਆ ਤੁਹਾਡੀ ਸਰਕਾਰ ਨੇ ਇਹ ਮਨਜ਼ੂਰੀਆਂ ਨਹੀਂ ਦਿੱਤੀਆਂ ਸੀਗੀਆਂ ਅਸੀਂ ਦਿੱਤੀਆਂ ਤੁਸੀਂ ਮੋਦੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦੇ ਹੋ ਕਿ ਨਹੀਂ ਨਹੀਂ ਬਿਲਕੁਲ ਨਹੀਂ ਦੇਣਾ ਚਾਹੁੰਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਨਾ ਪਹਿਲੀ ਗੱਲ ਤਾਂ ਕੋਈ ਵੀ ਰਿਸਰਚ ਜਿਹੜੀ ਅਚੀਵਮੈਂਟ ਹੈ ਉਹ ਇੱਕ ਦਿਨ 'ਚ ਨਹੀਂ ਪੈਦਾ ਹੁੰਦੀ ਨਾ ਉਹਨੂੰ ਸਮੇਂ ਦੀ ਸਰਕਾਰ ਨਾਲ ਜੋੜਿਆ ਚਲੋ ਇਹ ਨਹਿਰੂ ਸਾਹਿਬ ਦੀ ਪ੍ਰਾਪਤੀ ਹੈ ਡਾਕਟਰ ਮਨਮੋਹਨ ਸਿੰਘ ਦੀ ਪ੍ਰਾਪਤੀ ਹੈ ਨਹੀਂ ਇਹ ਇੱਕ ਇੰਡੀਅਨ ਤੁਸੀਂ ਪਹਿਲਾਂ ਕ੍ਰੈਡਿਟ ਦਿੱਤਾ ਤੁਹਾਡੇ ਇੱਕ ਲੀਡਰ ਨਹਿਰੂ ਸਾਹਿਬ ਦੀ ਪ੍ਰਾਪਤੀ ਦੱਸੀ ਜਾਂਦੀ ਹੈ ਤੁਹਾਡੇ ਇੱਕ ਲੀਡਰ ਡਾਕਟਰ ਮਨਮੋਹਨ ਸਿੰਘ ਦੀ ਪ੍ਰਾਪਤੀ ਦੱਸੀ ਜਾਂਦੀ ਹੈ ਇਹਨਾਂ ਵਿੱਚ ਤੁਸੀਂ ਨਹੀਂ ਕ੍ਰੈਡਿਟ ਲੈ ਰਹੇ ਮੈਨੂੰ ਇਹ ਡਾਕਟਰ ਦਾਰਾ ਸਿੰਘ ਤੁਸੀਂ ਨਹੀਂ ਕ੍ਰੈਡਿਟ ਲੈ ਰਹੇ ਨਹੀਂ 1947 ਤੋਂ ਬਾਅਦ ਪਹਿਲੇ 5 ਸਾਲਾਂ 'ਚ ਨਿਊਕਲੀਅਰ ਟੈਸਟ ਕਰਨ ਤੋਂ ਜਿਹੜੇ ਆ ਜਹਾਂਗੀਰ ਭਾਬਾ ਜਿਹੜੇ ਸੀਗੇ ਸਾਇੰਟਿਸਟ ਉਹਨਾਂ ਨੂੰ ਕਿਹਾ ਤਿਆਰੀ ਰੱਖੋ ਨਹਿਰੂ ਨੇ ਕਿਹਾ ਪਰ ਕਰਿਓ ਨਾ ਜੀ ਪਰ ਸ਼੍ਰੀਮਤੀ ਇੰਦਰਾ ਗਾਂਧੀ ਵੇਲੇ ਉਹ ਹੋਇਆ ਫਿਰ ਪੀ ਵੀ ਨਰਸਿਮਾ ਰਾਓ ਨੇ ਤਿਆਰੀ ਕਰਾਈ ਅਟਲ ਬਿਹਾਰੀ ਵਾਜਪਾਈ ਵੇਲੇ ਚੋਣਾਂ ਆ ਗਈਆਂ ਇਸ ਕਰਕੇ ਤੁਸੀਂ ਆਏ ਨਾ ਨਾ ਕਰੋ ਇੰਡੀਅਨ ਸਟੇਟ ਦੀ ਕਾਂਗਰਸ ਦੇਸ਼ ਦੀਆਂ ਦੋ ਵੱਡੀਆਂ ਪਾਰਟੀਆਂ ਦੋਨਾਂ ਨੇ ਆਪਦੇ ਆਪਦੇ ਤਰੀਕੇ ਨਾਲ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਹੈ ਆਈ ਥਿੰਕ ਦੇਖੋ 2012 ਵਿੱਚ ਸਾਡੀ ਜਦ UPA ਸਰਕਾਰ ਸੀ ਇਹਨਾਂ ਨੇ ਅਗਨੀ ਦੀ ਟੈਸਟਿੰਗ ਡੈਮੋਨਸਟ੍ਰੇਟਿਡ ਕੇਪੇਬਿਲਿਟੀ ਅਲਾਓ ਕੀਤੀ ਸੀ ਔਰ ਅਗਨੀ 5000 ਕਿਲੋਮੀਟਰ ਦੂਰ ਹਮਲਾ ਕਰ ਸਕਦੀ ਹੈ ਇਟ ਵਾਜ਼ ਅ ਸਿਗਨਲ ਟੂ ਚਾਈਨਾ ਕਿ ਅਸੀਂ 5000 ਦੂਰ ਤੁਹਾਡੀ ਕਿਹੜੀ ਵੀ ਸਿਟੀ ਨੂੰ ਟਾਰਗੇਟ ਕਰ ਸਕੋ ਇਹ ਨਹੀਂ ਕਿ UPA ਨੇ ਕੋਈ ਡੈਮੋਨਸਟ੍ਰੇਟ ਨਹੀਂ ਕੀਤੀ ਉਹਨਾਂ ਨੇ ਵੀ 5000 ਕਿਲੋਮੀਟਰ ਲੌਂਗ ਅਗਨੀ ਔਰ ਇਹ ਸਾਰੀ ਜਿਹੜੀ ਟੈਕਨੋਲੋਜੀ ਅੱਜ ਹੈ ਇਹ ਅਗਨੀ ਦੀ ਡਿਵੈਲਪਮੈਂਟ ਅਗਨੀ ਫਾਈਵ ਦੀ ਡਿਵੈਲਪਮੈਂਟ ਦੇ ਕਾਰਨ ਹੀ ਹੈ ਜਿਹੜੀ ਅੱਜ ਨੇ ਸੈਟੇਲਾਈਟ ਨੂੰ ਮਾਰਿਆ ਪਰ ਉਸ ਟਾਈਮ UPA ਸਰਕਾਰ ਨੇ DRDO ਨੂੰ ਔਰ ਇਸਰੋ ਨੂੰ ਅਲਾਓ ਨਹੀਂ ਕੀਤਾ ਕਿ ਤੁਸੀਂ ਐਂਟੀ ਸੈਟੇਲਾਈਟ ਕੇਪੇਬਿਲਿਟੀ ਡੈਮੋਨਸਟ੍ਰੇਟ ਕਰਨ ਦੀ ਸ਼ਮਤਾ ਬਿਲਡ ਕਰੋ ਦੇ ਹੈਡ ਦਾ ਕੇਪੇਬਿਲਿਟੀ ਬਟ ਡੈਮੋਨਸਟ੍ਰੇਸ਼ਨ ਨਹੀਂ ਕੀਤੀ ਔਰ ਉਸ ਟਾਈਮ ਇੱਕ ਪ੍ਰੋਬਲਮ ਬੜੀ ਵੱਡੀ ਸੀ ਕਿ ਮਿਜ਼ਾਈਲ ਟੈਕਨੋਲੋਜੀ ਕੰਟਰੋਲ ਰਜੀਮ ਦੇ ਸੈਂਕਸ਼ਨਸ ਜਿਹੜੇ ਸੀ ਉਹ ਇੰਡੀਆ ਨੂੰ ਟ੍ਰਬਲ ਕਰ ਰਹੇ ਸੀਗੇ ਇਫ ਯੂ ਰਿਮੈਂਬਰ ਬਹੁਤ ਵੱਡੀ ਪ੍ਰੋਬਲਮ ਸੀ ਸਾਡੀ ਸਪੇਸ ਪ੍ਰੋਗਰਾਮ ਦੀ ਜਿਹੜੇ MTCR ਦੇ ਸੈਂਕਸ਼ਨਸ ਇੰਡੀਆ 'ਤੇ ਲੱਗੇ ਸੀਗੇ ਸੋ ਆਈ ਥਿੰਕ ਮੋਦੀ ਜੀ ਦੀ ਸਰਕਾਰ ਆਈ ਹੈ ਇਹਨਾਂ ਨੇ DRDO ਔਰ ਇਸਰੋ ਨੂੰ ਗ੍ਰੀਨ ਸਿਗਨਲ ਦਿੱਤਾ ਕਿ ਤੁਸੀਂ ਇਹ ਕੇਪੇਬਿਲਿਟੀ ਡਿਵੈਲਪ ਕਰੋ ਸੋ ਇਸ ਗਵਰਨਮੈਂਟ ਦੀ ਇਹ ਕ੍ਰੈਡਿਟ ਹੈ NDA ਗਵਰਨਮੈਂਟ ਦੀ ਪ੍ਰਾਪਤੀ ਹੈ ਇਹਨਾਂ ਦੀ ਬਿਲਕੁਲ ਪ੍ਰਾਪਤੀ ਹੈ ਕਿ ਇਹਨਾਂ ਨੇ ਅਲਾਓ ਕੀਤਾ ਬਟ ਇਹਨਾਂ ਨੇ ਜਿਸ ਤਰ੍ਹਾਂ ਉਹਨੂੰ ਟਾਈਮਿੰਗ ਔਰ ਕਿਸ ਤਰ੍ਹਾਂ ਉਹਨਾਂ ਨੂੰ ਪੋਲੀਟੀਕਲੀ ਐਕਸਪਲੋਇਟ ਕੀਤਾ ਕਿ DRDO ਔਰ ਇਸਰੋ ਦੇ ਸਾਇੰਟਿਸਟ ਨੂੰ ਤਾਂ ਪਿੱਛੇ ਕਰਤਾ ਅਤੇ ਆਪ ਮੋਦੀ ਜੀ ਅੱਗੇ ਆ ਗਏ ਜਿਸ ਤਰ੍ਹਾਂ ਬਾਲਾਕੋਟ ਸਟ੍ਰਾਈਕਸ ਔਰ ਪੈਰਾ ਰੈਜੀਮੈਂਟ ਦੀ ਸਟ੍ਰਾਈਕਸ ਕੀਤੀਆਂ ਸੀ ਉਸ ਟਾਈਮ ਇਹ ਲੱਗਦਾ ਸੀ ਕਿ ਪੈਰਾ ਰੈਜੀਮੈਂਟ ਜਾਂ ਇੰਡੀਅਨ ਏਅਰਫੋਰਸ ਨੇ ਨਹੀਂ ਸ਼ਮਤਾ ਦਿਖਾਈ ਇਹ ਮੋਦੀ ਜੀ ਦੀ ਸ਼ਮਤਾ ਹੈ ਸਿਰਫ ਸੋ ਇਹ ਜਿਹੜਾ ਐਕਸਪਲੋਇਟੇਸ਼ਨ ਕੀਤੀ ਹੈ ਇਸ 'ਤੇ ਮੈਨੂੰ ਬੜਾ ਓਬਜੈਕਸ਼ਨ ਹੈ ਠੀਕ ਹੈ ਬਟ ਆਈ ਥਿੰਕ ਇਸ ਤੋਂ ਵੱਡਾ ਇੱਕ ਬਹੁਤ ਇੰਪੋਰਟੈਂਟ ਇਸ਼ੂ ਜਿਹੜਾ ਸਾਨੂੰ ਜੀਓਪੋਲੀਟੀਕਲੀ ਐਡਰੈਸ ਕਰਨਾ ਪਏਗਾ ਉਹ ਇਹ ਹੈਗਾ ਕਿ ਜਨੀਵਾ ਵਿੱਚ ਸਪੇਸ ਵੈਪਨ ਕੰਟਰੋਲ ਟ੍ਰੀਟੀ ਨੈਗੋਸ਼ੀਏਟ ਹੋ ਰਹੀ ਹੈ ਔਰ ਉਸ ਨੈਗੋਸ਼ੀਏਸ਼ਨਸ ਵਿੱਚ ਇਹ ਨਾ ਹੋਏ ਕਿ ਇੰਡੀਆ ਪਿੱਛੇ ਰਹਿ ਜਾਏ ਦੇਖੋ ਨੋਨ ਪ੍ਰੋਲੀਫਰੇਸ਼ਨ ਟ੍ਰੀਟੀ ਆਈ ਔਰ ਇੰਡੀਆ ਨੇ ਨਿਊਕਲੀਅਰ ਟੈਸਟ ਨਹੀਂ ਕੀਤੇ ਔਰ ਉਹਦਾ ਨਤੀਜਾ ਇਹ ਹੋਇਆ ਕਿ ਨੋਨ ਪ੍ਰੋਲੀਫਰੇਸ਼ਨ ਟ੍ਰੀਟੀ ਆ ਗਈ ਔਰ ਇੰਡੀਆ ਨੂੰ ਬਹੁਤ ਮੁਸ਼ਕਲ ਪਈ ਬਿਕੋਜ਼ ਆਫ ਸੈਂਕਸ਼ਨਸ ਐਂਡ ਟੈਕਨੋਲੋਜੀ ਡਿਨਾਇਲਸ ਪਰ ਕਿਉਂਕਿ ਹੁਣ ਇੰਡੀਆ ਨੇ ਆਪਣੀ ਡੈਮੋਨਸਟ੍ਰੇਸ਼ਨ ਸਪੇਸ ਐਂਟੀ ਸਪੇਸ ਕੇਪੇਬਿਲਿਟੀ ਦਿਖਾਤੀ ਹੈ ਸੋ ਇੰਡੀਆ ਵਿਲ ਗੋ ਟੂ ਦਾ ਟ੍ਰੀਟੀ ਐਜ਼ ਐਨ ਇਕੁਅਲ ਨੈਗੋਸ਼ੀਏਟਰ ਕਿਉਂਕਿ ਅਗਰ ਟ੍ਰੀਟੀ ਪਹਿਲਾਂ ਆ ਜਾਏ ਤੇ ਇਹ ਉਹਦਾ ਨਤੀਜਾ ਇਹ ਹੋਏਗਾ ਕਿ ਇੰਡੀਆ ਨੂੰ ਬਾਅਦ ਸੈਂਕਸ਼ਨਸ ਫੇਸ ਕਰਨ ਪੈਣਗੇ ਕਿਉਂਕਿ ਜਿਹੜੀਆਂ ਚੀਜ਼ ਸਮਝਾ ਦੋ ਵਿਕਰਮ ਜੀ ਤੁਸੀਂ ਬਹੁਤ ਵਧੀਆ ਇਸ਼ੂ ਦੱਸਿਆ ਗਿਆ ਮੈਨੂੰ ਇੱਕ ਚੀਜ਼ ਸਮਝਾ ਦਿਓ ਮੋਦੀ ਸਾਹਿਬ ਦੀ ਮਜਬੂਰੀ ਸੀ ਇਹ ਪ੍ਰੀਖਣ ਕਰਨਾ
ਜਾਂ ਜ਼ਰੂਰੀ ਸੀ ਇਹ ਪ੍ਰੀਖਣ ਕਰਨਾ? ਨਹੀਂ, ਇਹ ਮੋਦੀ ਸਾਹਿਬ ਦੀ ਮਜਬੂਰੀ, ਇਹ ਮੈਂ ਕਹਿੰਦਾ ਇੰਡੀਆ ਦੀ ਇੱਕ ਕੰਪਲਸ਼ਨ ਸੀ ਟੂ ਡੈਮੋਨਸਟ੍ਰੇਟ ਸਪੇਸ ਕੈਪੇਬਿਲਿਟੀ, ਕਿਉਂਕਿ ਚਾਈਨਾ ਬਹੁਤ ਅੱਗੇ ਪਹੁੰਚ ਗਿਆ ਇਸ ਕੈਪੇਬਿਲਿਟੀ ਵਿੱਚ। ਚਾਈਨਾ ਇਸ ਕੈਪੇਬਿਲਿਟੀ ਨਾਲ ਸਾਡਾ ਸਾਰਾ ਜਿਹੜਾ ਇਨ ਕੇਸ ਆਫ ਅ ਵਾਰ ਸੈਟੇਲਾਈਟ ਸਿਸਟਮ ਡਿਸਟਰਬ। ਚਲੋ ਫਿਰ ਥੋੜਾ ਹੋਰ ਸਮਝਾ ਦਿਓ, ਇਹ ਫਿਰ ਕਦੋਂ ਕਰਨਾ ਚਾਹੀਦਾ, ਇਹ ਜ਼ਰੂਰੀ ਸੀ? ਇਹ ਇਹਨਾਂ ਨੂੰ ਅਗਰ ਕਰਨਾ ਚਾਹੀਦਾ ਸੀ, ਇਟ ਸ਼ੁਡ ਹੈਵ ਬੀਨ ਡਨ ਬਿਫੋਰ ਦ ਇਲੈਕਸ਼ਨ ਕੋਡ ਆਫ ਕੰਡਕਟ, ਕਿਉਂਕਿ ਇਹਨਾਂ ਕੋਲ ਟੈਕਨੋਲੋਜੀ ਅੱਜ ਦੀ ਥੋੜਾ, ਇਹ ਥੋੜਾ ਕਿ ਕੱਲ੍ਹ ਇਹਨਾਂ ਨੂੰ ਟੈਕਨੋਲੋਜੀ ਮਿਲੀ ਹੈ ਅਤੇ ਇਹਨਾਂ ਨੇ ਅੱਜ ਸ਼ੋਅ ਕਰਨੀ ਹੈ, ਕੋਈ ਨੈਸ਼ਨਲ ਸਿਕਿਉਰਿਟੀ ਥ੍ਰੈਟ ਵੀ ਨਹੀਂ ਹੈ ਕਿ ਸਾਨੂੰ। ਸੋ ਇਹਨਾਂ ਨੂੰ ਜੋ ਗੱਲ ਇਹ ਹੈ ਕਿ ਮੋਦੀ ਜੀ ਨੇ ਇਹ ਵੈਪਨ ਰੱਖਿਆ ਪੋਲੀਟੀਕਲ ਵੈਪਨ, ਕਿ ਅਗਰ ਮੈਨੂੰ ਜ਼ਰੂਰਤ ਪਏ ਤਾਂ ਮੈਂ ਡਿਬੇਟ ਨੂੰ ਫਿਰ ਨੈਸ਼ਨਲ ਸਿਕਿਉਰਿਟੀ, ਮੈਂ ਇੰਡੀਆ ਨੂੰ ਬਹੁਤ ਸਟਰੋਂਗ ਕਰਤਾ ਹੈ, ਠੀਕ ਹੈ, ਇਸ 'ਤੇ ਇਹ ਲੈ ਲਿਜਾਣ ਲਈ ਇਹਨਾਂ ਨੂੰ ਇੱਕ ਹਥਿਆਰ ਸੀ ਜੋ ਇਹਨਾਂ ਨੇ ਅੱਜ ਯੂਜ਼ ਕੀਤਾ। ਰਸਮ ਮਨਜੀਤ ਸਿੰਘ, ਜੋ ਵਿਕਰਮ ਜੀ ਸਾਰੀ ਗੱਲ ਕਹਿ ਰਹੇ, ਤੁਸੀਂ ਵੀ ਥੋੜ੍ਹਾ ਜਿਹਾ ਉਹਨੂੰ ਇਸ਼ਾਰਾ ਕੀਤਾ ਸੀ, ਕਾਂਗਰਸ ਤਾਂ ਕਰਦੀ ਪਈ ਹੈਗੀ ਆ, ਮੋਦੀ ਸਾਹਿਬ ਕੋਲ ਹਥਿਆਰ ਸੀ, ਉਹਨਾਂ ਨੇ ਸਮਾਂ ਉੱਤੇ ਵਰਤ ਲਿਆ, ਅਤੇ ਬਾਕੀ ਸਾਰੇ ਏਜੰਡੇ ਆ ਉਹ ਇਸ ਮੁੱਦੇ ਹੇਠ ਫਿਰ ਦੱਬ ਜਾਣਗੇ, ਨਹੀਂ ਦੱਬਣਗੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਲੋਕਾਂ ਨੂੰ ਪੇਟ ਪਿਆਰਾ ਹੈ ਕਿ ਇਹੋ ਜਿਹੇ ਜਿਹੜਾ ਚੰਦ ਦੀਆਂ ਸੈਰਾਂ ਪਿਆਰੀਆਂ ਜਾਂ ਹੋਰ ਕੁਛ ਕਿਸੇ ਨੂੰ ਮਾਰਨ ਦੀਆਂ, ਲੋਕ ਸ਼ਾਂਤੀ ਚਾਹੁੰਦੇ ਆ, ਲੋਕ ਪਿਆਰ ਲੋਕ ਸਦਭਾਵਨਾ ਚਾਹੁੰਦੇ ਆ। ਮਨਜੀਤ ਸਿੰਘ, ਇੱਕ ਵਾਰੀ ਮੈਨੂੰ ਕਹਿਣ ਲੱਗਾ ਘਬਰਾਹਟ ਹੋਣ ਲੱਗ ਪਈ ਸੀਗੀ, ਕਿਹਦੀ ਗੱਲ? ਜਦੋਂ ਮੋਦੀ ਸਾਹਿਬ ਨੇ ਬੋਲਣਾ ਸੀਗਾ ਤੁਸੀਂ ਕਹਿੰਦੇ ਘੰਟਾ ਜਾਮ। ਨਹੀਂ ਨਹੀਂ ਨਹੀਂ, ਸਾਨੂੰ ਤਾਂ ਇਹੀ ਚਿੰਤਾ ਹੋ ਗਈ ਕਿ ਉੱਧਰੋਂ ਇਮਰਾਨ ਖਾਨ ਦਾ ਅੱਜ ਬਿਆਨ ਆ ਗਿਆ ਕਿ ਅਟੈਕ ਹੋ ਸਕਦਾ ਦੁਬਾਰਾ, ਕੋਈ ਨਾ ਕੋਈ ਮੋਦੀ ਜੀ ਇਹੋ ਜਿਹਾ ਕੰਮ ਧਮਾਕਾ ਕਰ ਸਕਦੇ ਆ, ਕਿਉਂਕਿ ਏਜੰਡਾ ਖੁੱਸ ਗਿਆ, ਕਿਉਂਕਿ ਏਜੰਡਾ ਕਾਂਗਰਸ ਨੇ ਲੋਕਾਂ ਦਾ ਏਜੰਡਾ ਲੈਣ ਦਾ, ਇਹੋ ਜਿਹਾ ਦੇਸ਼ ਭਗਤੀ ਦਾ, ਜਿਹਨੂੰ ਐਕਸਟਰਾ ਦੇਸ਼ ਭਗਤੀ ਕਹੀਏ, ਓਵਰ ਜੈਲਸ, ਉਹਦੇ ਤੋਂ ਪਾਸੇ ਹਟ ਗਿਆ। ਅਤੇ ਇਹ ਵਾਕਿਆ ਹੀ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਇੱਕ ਬੜੀ ਛਛੋ ਪੰਜ ਜਿਹੀ ਵਾਲੀ ਬੀਜੇਪੀ ਲਈ ਇਲੈਕਸ਼ਨ ਕੰਪੇਨ ਦੇ ਦੌਰਾਨ ਹੋ ਗਿਆ ਸੀਗਾ, ਅਤੇ ਉਹਨਾਂ ਨੇ ਦੁਬਾਰਾ ਉਹਨੂੰ ਰਿਵਾਈਵ ਕਰਨ ਲਈ ਇਹ ਕੀਤਾ। ਅਤੇ ਇਸ ਕਰਕੇ ਸਾਨੂੰ ਇਹ ਸੀ ਕਿ ਕੋਈ ਵੱਡਾ ਹਮਲਾ ਦੁਬਾਰਾ ਨਾ ਪਾਕਿਸਤਾਨ 'ਤੇ ਹੋ ਜਾਵੇ, ਅਸੀਂ ਤਾਂ ਪੰਜਾਬ ਦੇ ਵਿੱਚ ਬੈਠੇ ਹਾਂ ਅਤੇ ਸਭ ਤੋਂ ਪਹਿਲਾਂ ਤਾਂ ਸਾਡਾ ਹੀ ਨੁਕਸਾਨ ਹੋਣਾ। ਸਾਨੂੰ ਚਿੰਤਾ ਸੱਚੀ, ਮੈਂ ਕਹਿ ਰਿਹਾ ਕਿ ਇਸ ਗੱਲ ਦੀ ਬੜੀ ਭਾਰੀ ਚਿੰਤਾ ਸੀਗੀ, ਪਰ ਸ਼ੁਕਰੀਆ ਕਿ ਇਹ ਚੰਗੀ ਗੱਲ ਹੋਈ, ਅਚੀਵਮੈਂਟ ਹੋਈ। ਔਰ ਮੈਂ ਤੁਹਾਨੂੰ ਇੱਥੇ ਗੱਲ ਕਹਿ ਰਿਹਾ ਜਿਹੜੀ ਵਿਕਰਮ ਜੀ ਗੱਲ ਕਹਿ ਰਿਹਾ, ਚਾਈਨਾ ਨੇ 30,000 ਨਕਸ਼ੇ ਆਪਣੇ ਡਿਸਟਰਾਏ ਕਰ ਦਿੱਤੇ ਆ, ਜਿਹਦੇ 'ਤੇ ਅਰੁਣਾਚਲ ਪ੍ਰਦੇਸ਼ ਨੂੰ ਇੰਡੀਆ 'ਚ ਦਿਖਾਇਆ ਗਿਆ, ਔਰ ਉਹਨਾਂ ਨੇ ਉਸ ਨੂੰ ਚਾਈਨਾ 'ਚ ਦਿਖਾ ਕੇ ਕਰ ਲਿਆ। ਉਹ ਦੇਖੋ ਆਪਣੀ ਸ਼ਕਤੀ ਦਾ ਕਿਤੇ ਨਾ ਕਿਤੇ ਪੰਗਾ ਤਾਂ ਉਹ ਇਸ ਗੱਲ ਦਾ ਦਿਖਾ ਲੈਣਗੇ, ਪਰ ਇਹ ਚੰਗੀ ਗੱਲ ਹੈ ਇਸ ਗੱਲ ਲਈ। ਪਰ ਸਾਨੂੰ ਇਸ ਗੱਲ ਦਾ ਨਹੀਂ ਕੋਈ, ਅਸੀਂ ਤਾਂ ਖੁਸ਼ੀਆਂ ਮਨਾ ਰਹੇ ਹਾਂ ਵੀ ਚੰਗੀ ਗੱਲ ਹੈ, ਦੇਸ਼ ਦੀ ਕੈਪੇਬਿਲਿਟੀ ਵਧੀਆ, ਪਰ ਉਹ ਸਾਇੰਟਿਸਟਾਂ ਨੂੰ ਵੀ ਨਾਲ ਬੁੱਕਲ 'ਚ ਲੈ ਕੇ ਮੋਦੀ ਜੀ ਨੂੰ ਆਉਣਾ ਚਾਹੀਦਾ। ਮੈਂ ਆ ਰਿਹਾ ਵਿਕਰਮ ਜੀ ਤਾਰੇ, ਮਿੱਤਲ ਸਾਹਿਬ ਇੱਕ ਵੈਸੇ ਬੜਾ ਹਲਕਾ ਜਿਹਾ ਸਵਾਲ ਹੈਗਾ, ਉਹ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਆ, ਜਿਵੇਂ ਇਹਨਾਂ ਦੇ ਰਣਨੀਤੀਕਾਰ ਸੀਗੇ ਜਦੋਂ ਪ੍ਰਸ਼ਾਂਤ ਕਿਸ਼ੋਰ ਹਰੀ ਆਏ, ਤੁਹਾਡਾ ਰਣਨੀਤੀਕਾਰ ਕੌਣ ਹੈ? ਪਾਰਟੀ ਦੇ ਵਿੱਚ ਇੰਟਰਨਲ ਆਪਣੀਆਂ ਇੱਕ ਜਿਹੜੀ ਕੋਰ ਟੀਮ ਹੁੰਦੀ ਹੈ, ਕੋਈ ਵੱਡਾ ਚਿਹਰਾ ਹੋਵੇ, ਮੋਦੀ ਸਾਹਿਬ ਕਰਦੇ ਰਣਨੀਤੀ, ਅਮਿਤ ਸ਼ਾਹ ਕਰਦੇ ਆ, ਕੌਣ ਕਰਦਾ? ਨਹੀਂ ਪਤਾ ਨਹੀਂ, ਕਾਂਗਰਸ ਦਾ ਐਨਐਸਏ ਕਰਦਾ, ਕੌਣ ਕਰਦਾ? ਕਾਂਗਰਸ ਦਾ ਰਣਨੀਤੀਕਾਰ ਪ੍ਰਸ਼ਾਂਤ ਕਿਸ਼ੋਰ ਹੈ ਜਾਂ ਕੌਣ ਹੈ ਮੈਨੂੰ ਨਹੀਂ ਪਤਾ, ਲੇਕਿਨ ਸਾਡੀ ਪਾਰਟੀ ਦੇ ਵਿੱਚ ਇੱਕ ਅੰਦਰ ਇੰਟਰਨਲ ਇੱਕ ਕੋਰ ਟੀਮ ਹੈ, ਸੀਨੀਅਰ ਮੈਂਬਰ ਸਾਰੇ ਉਹਦੇ ਜਿਹੜੇ ਹੈਗੇ ਆ ਦੇ ਮੈਂਬਰ ਹੈ, ਔਰ ਉਹਦੇ ਵਿੱਚ ਬੈਠ ਕੇ ਉਹ ਆਪਣੀ ਇਲੈਕਸ਼ਨ ਦੀ ਸਟ੍ਰੈਟੇਜੀ ਡਿਸਕਸ ਕਰਦੇ ਆ, ਆਰਐਸਐਸ ਔਰ ਪਾਰਟੀ ਦੀ ਇਲੈਕਸ਼ਨ ਦੀ ਵਰਕਿੰਗ ਨੂੰ ਡਿਸਕਸ ਕਰਦੇ ਆ, ਆਰਐਸਐਸ ਤਾਂ ਨਹੀਂ ਕਰਦੇ? ਨਹੀਂ, ਆਰਐਸਐਸ ਦਾ ਇੱਕ ਆਪਣਾ ਡਿਫਰੈਂਟ ਆਰਗੇਨਾਈਜੇਸ਼ਨ ਹੈ, ਬੀਜੇਪੀ ਡਿਫਰੈਂਟ ਆਰਗੇਨਾਈਜੇਸ਼ਨ ਹੈ। ਅਡਵਾਨੀ ਸਾਹਿਬ, ਮੁਰਲੀ ਮਨੋਹਰ, ਅਡਵਾਨੀ ਸਾਹਿਬ ਮੁਰਲੀ ਮਨੋਹਰ ਜੋਸ਼ੀ ਜੀ ਇਹ ਬੀਜੇਪੀ ਦੇ ਮੈਂਬਰ ਨੇ, ਔਰ ਜਿੱਥੇ ਜਿੱਥੇ ਵੀ ਇਹਨਾਂ ਦਾ ਯੋਗਦਾਨ ਹੁੰਦਾ, ਰੋਲ ਹੁੰਦਾ, ਉਹ ਆਪਣਾ ਅਦਾ ਕਰਦੇ। ਇਹ ਸਰਕਾਰ ਦਾ ਰੋਲ ਹੈ ਜਾਂ ਪਾਰਟੀ ਦਾ ਰੋਲ? ਮੈਂ ਪਾਰਟੀ ਦੀ ਗੱਲ ਡਿਫਰੈਂਟ ਹੈ, ਗਵਰਨਮੈਂਟ ਦੀ ਡਿਫਰੈਂਟ ਹੈ। ਜਿੱਥੇ ਪਾਰਟੀ ਦੀਆਂ ਗੱਲਾਂ ਦੀ ਉੱਥੇ ਪਾਰਟੀ ਦੇ ਬੰਦੇ ਕੰਮ ਕਰਦੇ ਆ, ਜਿੱਥੇ ਸਰਕਾਰ ਹੈ ਸਰਕਾਰ ਦਾ ਜਿਹੜਾ ਏਜੰਡਾ ਉਹ ਆਪਣਾ ਹੈ, ਔਰ ਸਰਕਾਰ ਦੀ ਆਪਣੀਆਂ ਜਿਹੜੀਆਂ ਏਜੰਸੀਜ਼ ਹੈ, ਆਪਣੀਆਂ ਟੀਮਸ ਹੈ, ਉਹ ਆਪਣੇ ਜੋ ਸਰਕਾਰ ਨੂੰ ਕੰਮ ਕਰਨਾ ਚਾਹੀਦਾ, ਜਿਸ ਡਾਇਰੈਕਸ਼ਨ 'ਚ ਜਿਸ ਤਰੀਕੇ ਨਾਲ ਕਰਨਾ ਚਾਹੀਦਾ, ਉਹਦੇ 'ਤੇ ਆਪਣਾ ਰੋਲ ਅਦਾ ਕਰਦੀਆਂ। ਠੀਕ ਹੈ ਵਿਕਰਮਜੀਤ, ਸਰਜੀਕਲ ਸਟ੍ਰਾਈਕ ਦੀ ਗੱਲ ਹੋਈ, ਏਅਰ ਸਟ੍ਰਾਈਕ ਦੀ ਗੱਲ ਹੋਈ, ਹੁਣ ਸਪੇਸ ਸਟ੍ਰਾਈਕ ਨੂੰ ਕਿਹਾ ਜਾਵੇ? ਨਹੀਂ, ਆਈ ਥਿੰਕ ਇਹਦੇ ਵਿੱਚ ਬੜਾ ਜਿਹੜਾ ਮੈਨੂੰ ਲੱਗਦਾ ਅੱਜ ਮੋਦੀ ਜੀ ਨੇ ਇਹਨਾਂ ਇਹਦਾ ਡੈਮੋਨਸਟ੍ਰੇਟ ਕੀਤਾ, ਕਿਤੇ ਨਾ ਕਿਤੇ ਜਿਹੜੇ ਬਾਲਾਕੋਟ ਸਟ੍ਰਾਈਕਸ ਹੋਈਆਂ ਉਹ 'ਤੇ ਕਿਤੇ ਨਾ ਕਿਤੇ ਡਾਊਟ ਇਹ ਉੱਠਿਆ ਸੀਗਾ ਕਿ ਕਿੰਨੇ ਕੁ ਬੰਦੇ ਤੁਸੀਂ ਐਕਚੁਲੀ ਮਾਰ ਸਕੇ, ਸੋ ਉਸ 'ਤੇ ਥੋੜ੍ਹੀ ਕੇਪੇਬਿਲਿਟੀ ਦੀ ਕੁਐਸਚਨ ਉੱਠੇ। ਦੂਜੀ ਇਹ ਪ੍ਰੋਬਲਮ ਆਈ ਬਾਲਾਕੋਟ ਦੇ ਬਾਅਦ ਕਿ ਅਗਲੇ ਦਿਨ ਜਦ ਪਾਕਿਸਤਾਨੀ ਏਅਰਫੋਰਸ ਨੇ ਅਟੈਕ ਕੀਤਾ ਵਿਦ 20 ਏਅਰਕ੍ਰਾਫਟ, ਅਤੇ ਕਿਤੇ ਨਾ ਕਿਤੇ ਸਾਨੂੰ ਇਹ ਪ੍ਰੋਬਲਮ ਆਈ ਕਿ ਸਾਡੀ ਏਅਰ ਡਿਟੈਰੈਂਸ ਜਿਹਨੂੰ ਕਹਿੰਦੇ ਨੇ, ਕਿ ਪਾਕਿਸਤਾਨ ਨੂੰ ਇੰਨੀ ਹਿੰਮਤ ਕਿਸ ਤਰ੍ਹਾਂ ਪੈ ਗਈ ਕਿ ਉਹ 20 ਏਅਰਕ੍ਰਾਫਟ ਲੈ ਕੇ ਸਾਡੇ 'ਤੇ ਹਮਲਾ ਕਰਦੇ? 20 ਏਅਰਕ੍ਰਾਫਟ ਤਾਂ ਵਿਕਰਮ ਜੀ ਮੇਰਾ ਖਿਆਲ ਹੈ ਕਿਸੇ ਨੇ ਨਾ ਪਾਕਿਸਤਾਨ ਨੇ ਵੀ ਕਲੇਮ ਨਹੀਂ ਕੀਤਾ, ਨਾ ਦੁਨੀਆ ਦੀ ਕਿਸੇ ਕੰਟਰੀ ਨੇ ਕਲੇਮ ਕੀਤਾ। ਕੱਲ੍ਹ ਪਾਕਿਸਤਾਨ ਦੀ ਸਪੋਕਸਪਰਸਨ ਦੀ ਸਟੇਟਮੈਂਟ ਆਈ ਹੈ ਮੇਜਰ ਜਨਰਲ ਆਸਿਫ ਗਫੂਰ ਦੀ ਕਿ ਔਨ 27 February ਦੀ ਇੰਟਾਇਰ ਪਾਕਿਸਤਾਨੀ ਏਅਰਫੋਰਸ ਵਾਜ ਓਪਰੇਸ਼ਨਲ ਐਂਡ ਇਨ ਦ ਸਕਾਈਜ਼, ਐਂਡ ਜਿਹੜਾ ਪੈਕੇਜ ਆਇਆ ਇਨ ਟੂ ਦੀ LOC ਏਰੀਆ ਵਿੱਚ ਉਹ 20
ਮੈਂ ਟੈਕਨੀਕੈਲਿਟੀਜ਼ ਨਹੀਂ ਪਤਾ, ਲੇਕਿਨ ਜਿਹੜੇ ਇੰਡੀਅਨ ਐਲਓਸੀ ਦੇ ਨਜ਼ਦੀਕ ਜਿਹੜੇ ਜਹਾਜ਼ ਆਏ ਸੀ ਉਹ ਤਿੰਨ ਹੀ ਆਏ ਸੀ, ਤਿੰਨ ਤੋਂ ਜ਼ਿਆਦਾ ਨਹੀਂ ਆਏ ਜੀ। ਇੱਕ ਮਿੰਟ, ਕਿਤੇ ਵੀ ਮਿੱਤਲ ਸਾਹਿਬ ਦੇ ਗੱਲ ਤੇ ਆਏ ਨੇ ਨਾ, ਮਿੱਤਲ ਸਾਹਿਬ ਦੀ ਗੱਲ ਤੇ ਆਏ ਨੇ, ਤਿੰਨ ਆਏ ਸੀਗੇ। ਇੱਕ ਮਿੰਟ, ਜਹਾਜ਼ ਤਿੰਨ ਆਏ ਸੀਗੇ ਆਪਣੇ ਉਧਰ ਕਿਤੇ ਨੂੰ ਕਿੰਨੇ ਗਏ ਸੀ ਮੈਂ ਨਹੀਂ ਪੁੱਛਦਾ, ਮੈਂ ਪੁੱਛਣਾ ਨਹੀਂ ਗਾ ਪ੍ਰੈਸ ਪੁੱਛਣਾ, ਮੈਂ ਪੁੱਛਣਾ, ਮੈਂ ਤਾਂ ਇਹ ਪੁੱਛਣਾ ਤੁਸੀਂ ਪੋਲੀਟੀਕਲ ਬਿਆਨ ਦਿੱਤੇ ਸੀ 250 ਮਾਰ ਤੇ 300 ਮਾਰ ਦਾ ਜਵਾਬ ਹੈਗਾ ਉਸਦਾ? ਜਵਾਬ ਤਾਂ ਦੇਖੋ ਸਮੇਂ ਸਮੇਂ ਤੇ ਉਹਦੇ ਤੇ ਪਾਕਿਸਤਾਨ ਤੋਂ ਮੀਡੀਆ ਨੇ ਵੀ ਸਾਰਾ ਵੈਰੀਫਾਈ ਕੀਤਾ, ਸਾਡੇ ਹਿੰਦੁਸਤਾਨ ਦੇ ਮੀਡੀਆ ਨੇ ਵੀ, ਈਵਨ ਕਿ ਬਾਹਰ ਦੇ ਮੀਡੀਆ ਨੇ ਵੀ ਇੱਕ ਇੱਕ ਗੱਲਾਂ ਉੱਥੇ ਜਦੋਂ ਚੈੱਕ ਮੀਡੀਆ ਤੇ ਪਾਓ, ਹੁਣ ਤੁਸੀਂ ਮੀਡੀਆ ਤੇ ਪਾਓ, ਮੈਂ ਤਾਂ ਕਹਿ ਰਿਹਾ ਵੀ ਪੋਲੀਟੀਕਲ ਬਿਆਨ ਅਸੀਂ ਤਾਂ ਕਹਿੰਦੇ ਆ ਤੁਸੀਂ ਦਿੱਤੇ ਸੀਗੇ, ਬਿਲਕੁਲ ਕਿਹਾ ਸੀ ਕਾਇਮ ਉਸ ਬਿਆਨ ਤੇ, ਉਸ ਬਿਆਨ ਤੇ ਕਾਇਮ ਹੋ ਮਿੱਤਲ ਸਾਹਿਬ, ਉਸ ਬਿਆਨ ਤੇ ਕਾਇਮ ਹੋ। ਪਹਿਲਾਂ ਦੇਖੋ ਗੱਲ ਨੂੰ ਸਮਝੋ, ਤੁਸੀਂ ਇਦਾਂ ਨਾ, ਨਹੀਂ ਇਦਾਂ ਨਹੀਂ, ਇਦਾਂ ਨਹੀਂ, ਤੁਸੀਂ ਕਾਇਮ ਹੋ ਕੇ ਨਹੀਂ ਬਿਆਨ ਤੇ ਕਾਇਮ ਹੋ ਕੇ, ਮੈਂ ਕਹਿ ਰਿਹਾ ਜੀ ਜੋ ਸਾਡੇ ਪ੍ਰਧਾਨ ਜੀ ਨੇ ਗੱਲ ਕਹੀ ਸੀ ਉਹ ਇੱਕ ਜਿਹੜੀ ਗੱਲ ਸੀ ਉਹਦੇ ਤੇ ਬਹੁਤ ਚਰਚਾ ਵਿਸਤਾਰ ਹੋ ਚੁੱਕੀ, ਵਿਸਤਾਰ ਚ ਚਰਚਾ ਹੋ ਚੁੱਕੀ ਔਰ ਉਹਦੇ ਬਾਰੇ ਚ ਪਾਰਟੀ ਨੇ ਕਈ ਵਾਰੀ ਆਪਣਾ ਸਟੇਟਮੈਂਟ ਵੀ ਦਿੱਤੀ ਹੈ। ਲੇਕਿਨ ਮੈਂ ਜਿਹੜੀ ਗੱਲ ਕਹਿਣ ਲੱਗਿਆ, ਤੁਸੀਂ ਜਿਹੜੀ ਫਿਗਰ ਦੀ ਗੱਲ ਕਰਦੇ ਹੋ ਉਹਦੇ ਤੇ ਦੇਖੋ, ਜੇ ਤੁਸੀਂ ਕਹੋ ਵੀ ਐਗਜ਼ੈਕਟ ਫਿਗਰ, ਐਗਜ਼ੈਕਟ ਫਿਗਰ ਕੌਣ ਲੈ ਕੇ ਆਊਗਾ? ਵਿਦੇਸ਼ ਦੀ ਦੁਨੀਆ, ਮੈਂ ਪੁੱਛਿਆ ਉਸ ਪਾਸੇ, ਮੈਂ ਨਹੀਂ ਪੁੱਛਿਆ, ਲੇਕਿਨ ਇੱਕ ਸਪੈਕੂਲੇਟਿਵ ਫਿਗਰ, ਮੈਂ ਤਾਂ ਸਿਰਫ ਇਹ ਕਹ ਰਿਹਾ ਪ੍ਰਧਾਨ ਸਾਹਿਬ ਦੇ ਬਿਆਨ ਤੇ ਖੜੇ ਹੋ ਗਏ, ਸੁਣਤੇ ਲਓ ਗੱਲ, ਪੂਰੀ ਗੱਲ ਤਾਂ ਸੁਣਿਆ ਕਰੋ, ਆਈ ਥਿੰਕ ਯੂ ਆਰ ਗੈਟਿੰਗ ਡਿਵਰਟਡ ਇਨਟੂ ਵੈਰੀ ਸਪੈਕੂਲੇਟਿਵ ਫਿਗਰ ਜਿਹੜੀ ਸੀਗੀ ਉਹਨਾਂ ਨੇ ਦਿੱਤੀ ਸੀ ਔਰ ਮੀਡੀਆ ਦੇ ਵਿੱਚ ਵੀ ਔਰ ਉੱਥੇ ਦੇ ਲੋਕਾਂ ਦੇ ਵੀ ਬਿਆਨ ਬਾਅਦ ਦੇ ਵਿੱਚ ਮੀਡੀਆ 'ਚ ਆਏ ਆ ਕਿ ਬਹੁਤ ਸਾਰਾ ਪੁਲਿਸ ਸਟੇਸ਼ਨ ਤੋਂ ਵੀ ਇੱਥੇ ਦੇ ਕੁਝ ਮੀਡੀਆ ਨੇ ਉੱਥੇ ਵੈਰੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਵੀ, ਬਹੁਤ ਸਾਰੀਆਂ ਲਾਸ਼ਾਂ ਸੀ, ਬਹੁਤ ਸਾਰੇ ਬੰਦੇ ਸੀ ਜਿਹੜੇ ਉਹਨਾਂ ਨੇ ਬਾਅਦ 'ਚ ਹਰਿਡਲੀ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਹੁਤ ਸਾਰੇ ਸਵਾਲ ਹੈਗੇ ਆ, ਪਰ ਸਪੇਸ 'ਚੋਂ ਸ਼ਕਤੀ ਹੈ ਜਿਹੜੀ ਉਹ ਭਾਰਤ ਨੂੰ ਮਿਲਦੀ ਹੋਈ ਦਿਖਾਈ ਦਿੰਦੀ ਹੈਗੀ, ਪਰ ਸਿਆਸਤ ਕੋਈ ਸ਼ਕਤੀ ਲੱਭਦੀ ਪਈ ਹੈਗੀ, ਅਸੀਂ ਉਸੇ ਡਿਬੇਟ ਕਰ ਰਹੇ, ਬ੍ਰੇਕ ਤੋਂ ਵਾਪਸ ਆ ਰਹੇ। ਸਵਾਲ ਇੱਕ ਪੁੱਛ ਰਿਹਾ, ਸਵਾਲ ਅਸੀਂ ਇਹ ਪੁੱਛਣ, ਦੇਸ਼ ਦੀ ਸੁਰੱਖਿਆ ਹੀ ਮਿਸ਼ਨ 2019 ਦਾ ਏਜੰਡਾ ਕਿਉਂ? ਵਿਕਰਮਜੀਤ ਆਪਣੀ ਗੱਲ ਪੂਰੀ ਕਰ ਲਓ ਫਟਾਫਟ ਜੀ, ਬੋਲੋ। ਜਦ ਬਾਲਾਕੋਟ ਸਟ੍ਰਾਈਕ ਹੋਈ ਸੀਗੀ ਅਤੇ ਇਹਨਾਂ ਦਾ 20 ਏਅਰਕ੍ਰਾਫਟ, ਮੈਂ ਇਸ ਲਈ ਕਹਿੰਦਾ ਕਿਉਂਕਿ ਜਿਹੜੇ F-16 ਸੀਗੇ ਉਹਨਾਂ ਦੀ ਜਿਹੜੀ ਮਿਜ਼ਾਈਲ ਰੇਂਜ ਹੈ ਉਹ ਇੰਡੀਆ ਨੂੰ ਕ੍ਰੋਸ ਕਰਨ ਦੀ ਜ਼ਰੂਰਤ ਨਹੀਂ, ਉਹਨਾਂ ਨੇ ਦੂਰੋਂ ਹੀ ਫਾਇਰ ਕੀਤੇ ਨੇ ਆਪਣੇ ਮਿਜ਼ਾਈਲ, ਐਮਰੈਮ ਮਿਜ਼ਾਈਲਸ, ਐਂਡ ਉਹਨਾਂ ਦੇ ਐਮਰੈਮ ਮਿਜ਼ਾਈਲ ਸਾਡੇ ਅੰਦਰ ਆ ਕੇ ਗਿਰੇ ਨੇ। ਉਹਨਾਂ ਦੇ ਦੂਜੀ ਏਅਰਕ੍ਰਾਫਟ ਦਾ ਇੱਕ ਬੋਂਬ ਸਾਡੇ ਬ੍ਰਿਗੇਡ ਹੈੱਡਕੁਆਰਟਰ 'ਤੇ ਜਾ ਕੇ ਗਿਰੇ। ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਸ਼ੋਅ ਕਰਦੀ ਹੈ ਕਿ ਏਅਰ ਡਿਟੈਰੈਂਸ ਇੰਡੀਆ ਦੀ ਫੇਲ ਕਰ ਗਈ ਸੀ, ਉਹ ਸਾਡੇ ਪ੍ਰਧਾਨ ਮੰਤਰੀ ਦੀ ਆਪਣੀ ਸਟੇਟਮੈਂਟ ਸੀਗੀ ਕਿ ਅਗਰ ਰਫੇਲ ਏਅਰਕ੍ਰਾਫਟ ਹੁੰਦੇ ਤਾਂ ਗੱਲ ਕੁਛ ਹੋਰ ਹੁੰਦੀ। ਮੈਂ ਨਹੀਂ ਕਹਿ ਰਿਹਾ, ਇਹ ਤੁਹਾਡੇ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ, ਤੁਹਾਡੇ ਆਪਣੇ ਜਿਹੜੇ ਬੀਜੇਪੀ ਦੇ ਸਭ ਤੋਂ ਵੱਡੇ ਲੀਡਰ ਨੇ ਕਿ ਰਫੇਲ ਹੁੰਦਾ ਅਤੇ ਕੋਈ ਗੱਲ ਹੋਰ ਹੁੰਦੀ, ਤੁਸੀਂ ਉਹਨਾਂ ਸਟੇਟਮੈਂਟ ਪੜ੍ਹ ਲੈਣਾ। ਸੋ ਕਿਤੇ ਨਾ ਕਿਤੇ ਜਿਹੜੀ ਏਅਰ ਡਿਟੈਰੈਂਸ ਫੇਲੀਅਰ, ਮਿਲਟਰੀ ਕੇਪੇਬਿਲਿਟੀ ਦੀ ਜਿਹੜੀ ਇੰਨੀ ਕੇਪੇਬਿਲਿਟੀ ਸਾਡੀ ਨਹੀਂ ਹੈ ਜਿੰਨੀ ਅਸੀਂ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਇਹਨਾਂ ਨੇ ਮੋਦੀ ਜੀ ਨੇ ਇਹ ਸਪੇਸ ਨਾਲ ਲਿਜਾ ਕੇ ਦਿਖਾ ਕੇ ਕਿ ਉਹ ਕਵਰ ਅਪ ਕੀਤ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਡਰ ਤਾਰਾ ਸਿੰਧੂ, ਹੁਣ ਤਾਂ ਡਰ ਲੱਗਦਾ ਪਿਆ ਹੁਣ ਪਾਣੀ ਵਾਲਾ ਮੁੱਦਾ ਵੀ ਆਜੂਗਾ, ਜਲ ਦੇ ਵਿਚਾਲੇ ਵੀ ਕੋਈ ਇਹੋ ਜਿਹੀ ਚੀਜ਼ ਆਊਗੀ ਸੁਰੱਖਿਆ ਦੇ ਮਾਮਲੇ, ਸਾਨੂੰ ਕਿਉਂ ਡਰ ਲੱਗੂਗਾ? ਸਰਜੀਕਲ ਸਟ੍ਰਾਈਕ ਹੋਊਗੀ, ਇਹ ਸਟ੍ਰਾਈਕ ਹੋਊਗੀ, ਸਪੇਸ ਸਟ੍ਰਾਈਕ ਹੋਊਗੀ, ਨਹੀਂ ਇਹ ਤਾਂ ਦੂਜਾ ਅਸੀਂ ਤਾਂ ਕਹਿੰਦੇ ਹਾਂ ਵੀ ਉਹ ਚੀਜ਼ ਕਰਕੇ ਦਿਖਾਓ ਜਿਹਦੀ ਗਿਣਤੀ ਹੋਵੇ। ਇਜ਼ਰਾਈਲ ਦੀ ਮਸਾਦ ਨੇ 89 ਪੈਸੰਜਰ ਛਡਵਾਏ ਸੀ 4000 ਕਿਲੋਮੀਟਰ 'ਤੇ ਜਾ ਕੇ ਜਗਾਂਡਾ ਦੇ ਵਿੱਚ, ਮਿਲਟਰੀ ਨੇ ਜਗਾਂਡਾ ਦੀ ਨੇ ਘੇਰਿਆ ਸੀ ਏਅਰਪੋਰਟ, ਇਹਦੇ ਬਾਵਜੂਦ ਉਹ ਮਿਲਟਰੀ ਵਾਲੇ ਨਹੀਂ, ਮਿਲਟਰੀ ਵਾਲੇ ਤੁਸੀਂ ਅੱਜ ਦੀ ਡਿਬੇਟ ਦੇ ਵਿੱਚ ਹੀ ਆਪਦੇ ਮੁੱਦੇ ਭੁੱਲ ਗਏ ਹੋ। ਤੁਸੀਂ ਇਹਨਾਂ ਨੂੰ ਕਹਿਣਾ ਸੀ ਬੇਰੁਜ਼ਗਾਰੀ ਦੇ ਅੰਕੜੇ ਕਿਉਂ ਨਹੀਂ ਦਿੰਦੇ, ਤੁਸੀਂ ਇਹਨਾਂ ਨੂੰ ਕਿਉਂ ਨਹੀਂ ਪੁੱਛਦੇ ਪਏ? ਮੈਂ ਤੁਸੀਂ ਭੁੱਲ ਗਏ, ਤੁਸੀਂ ਆਪਦੇ ਮੁੱਦੇ ਆਪ ਭੁੱਲ ਗਏ, ਭੁੱਲੇ ਨਹੀਂ, ਮੈਂ ਇਹ ਕਹਿੰਦੇ ਚਾਹੁੰਦੇ ਆ ਤੁਹਾਨੂੰ ਭੁਲਾਉਣਾ, ਨਹੀਂ ਭੁਲਾਉਣਾ ਨਹੀਂ, ਮੈਂ ਕਹਿੰਦਾ ਵੀ ਜਿਹੜੇ ਇਹ ਇਸ਼ੂ ਬਣਾ ਕੇ ਪੋਲਿਟਿਕਸ ਕਰਨੀ ਚਾਹੁੰਦੇ ਆ ਉਹਨਾਂ 'ਚ ਇਹ ਬਾਲਾਕੋਟ ਦਾ ਕਿਉਂ ਨਹੀਂ ਦੱਸ ਸਕਦੇ ਵੀ ਕਿੰਨੇ ਬੰਦੇ ਪਰੇ, ਕਿਉਂ ਨਹੀਂ ਦੱਸ ਸਕਦੇ ਮਕਬੂਜਾ ਕਸ਼ਮੀਰ 'ਚ ਕਿੰਨੇ ਬੰਦੇ ਪਰੇ, ਜੇ ਉਹ 4000 ਕਿਲੋਮੀਟਰ ਤੋਂ ਲਿਆ ਕੇ ਬੰਦਿਆਂ ਨੂੰ ਛਡਾ ਕੇ ਲਿਆ ਸਕਦੇ ਆ, ਇਹ ਤਾਂ ਗਦਾਰ 'ਚ ਜਾ ਕੇ ਛੱਡਦੇ ਆ। ਇਸ ਕਰਕੇ ਕੁਦਰਤੀ ਤੌਰ 'ਤੇ ਇਹਨਾਂ ਨੇ ਤਾਂ ਇਸ਼ੂ ਜਿਹੜੇ ਆ ਦੂਸਰੇ ਆ ਉਹਨਾਂ ਨੂੰ ਇਸ਼ੂ ਖੜੇ ਕਰਨਾ ਤੇ ਬੇਸਿਕ ਇਸ਼ੂ ਤੋਂ ਭੱਜਣਾ। ਮਿੱਤਲ ਸਾਹਿਬ, ਮਿੱਤਲ ਸਾਹਿਬ, ਤੁਸੀਂ ਅਸਲੀ ਮੁੱਦੇ ਆ ਉਹਨਾਂ ਤੋਂ ਧਿਆਨ ਭਟਕਾਉਣਾ ਚਾਹੁੰਦੇ, ਧਰਤੀ ਤੋਂ ਹੁਣ ਸਪੇਸ 'ਚ ਜਾਣਾ ਚਾਹੁੰਦੇ। ਦੇਖੋ ਤੁਸੀਂ ਅਸੀਂ ਇਹਨੂੰ ਸਾਰੇ ਇਸ਼ੂ ਨੂੰ ਜਿਹੜਾ ਹੈਗਾ ਕਿ ਜਿਹੜੀ ਸਾਇੰਟਿਸਟ ਦੀ ਔਰ ਹਿੰਦੁਸਤਾਨ ਦੀ ਜਿਹੜੀ ਅਚੀਵਮੈਂਟ ਹੈ ਅਸੀਂ ਉਹਨੂੰ ਦੂਜੇ ਪਾਸੇ ਨੂੰ ਘੁਮਾ ਕੇ ਲੈ ਕੇ ਜਾ ਰਹੇ ਹਾਂ, ਜਦਕਿ ਮੈਂ ਸਮਝਦਾ ਕਿ ਇਹ ਹਿੰਦੁਸਤਾਨ ਦੇ ਲੋਕਾਂ ਦੇ ਲਈ ਔਰ ਹਿੰਦੁਸਤਾਨ ਦੇ ਸਾਇੰਟਿਸਟ ਦੇ ਲਈ ਵਧਾਈ ਦਾ ਮੁੱਦਾ। ਜਿੱਥੇ ਤੱਕ ਸੰਧੂ ਸਾਹਿਬ ਨੇ ਕੰਧਾਰ ਦੀ ਗੱਲ ਕੀਤੀ, ਬਾਕੀ ਗੱਲਾਂ ਦੇ ਬਾਕੀ ਜਵਾਬ ਦੇਣਾ, ਲੇਕਿਨ ਕੰਧਾਰ ਦੇ ਮੁੱਦੇ ਦੇ ਉੱਤੇ ਜ਼ਰੂਰ ਇਹਨਾਂ ਨੂੰ ਦੱਸਣਾ ਚਾਹਾਂਗਾ, ਜਿਹੜਾ ਕੰਧਾਰ ਦੇ ਮੁੱਦੇ ਦੇ ਵੇਲੇ ਜਿਹੜਾ ਫੈਸਲਾ ਹੋਇਆ ਸੀ ਸੰਧੂ ਸਾਹਿਬ, ਉਹ ਆਲ ਪਾਰਟੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ, ਜਿਸ ਦੇ ਵਿੱਚ ਕਾਂਗਰਸ ਪਾਰਟੀ ਦੀ ਪ੍ਰਤੀਨਿਧਿਤਵ ਸ਼੍ਰੀਮਤੀ ਸੋਨੀਆ
ਪ੍ਰਸਮ ਜੀ ਸਰ ਲਾਸਟ ਕਮੈਂਟ ਤੁਹਾਡੇ ਜੀ ਪ੍ਰਸਮ ਜੀ ਸਿੰਘ ਹੁਣ ਜਿਹੜੇ ਰੀਅਲ ਇਸ਼ੂਜ਼ ਦੀ ਗੱਲ ਵਾਰ ਵਾਰ ਆ ਰਹੀ ਹੈ ਇਹ ਸਪੇਸ 'ਚੋਂ ਸ਼ਕਤੀ ਤਾਂ ਸਿਆਸਤ ਨੇ ਲੱਭਣੀ ਲੱਭਣੀ ਆ ਸਾਰੇ ਕ੍ਰੈਡਿਟ ਲੈ ਰਹੇ ਆ ਉਹ ਕਹਿੰਦੇ ਸਾਡੇ ਵੇਲੇ ਹੋਇਆ ਉਹ ਕਹਿੰਦੇ ਸਾਡੇ ਵੇਲੇ ਅਸੀਂ ਕੀਤਾ ਤਿਆਰੀ ਬਹੁਤ ਪਹਿਲਾਂ ਹੋ ਗਈ ਸੀ ਇਹ ਤਾਂ ਹੈ ਨੀਗਾ ਵੀ ਚੱਕ ਕੇ ਉੱਡਣ ਖੁੱਲ੍ਹਣਾ ਜਦੋਂ ਮਰਜ਼ੀ ਉਡਾ ਦਈਏ ਸਵਾਲ ਇਹ ਹੈਗਾ ਕਿ ਇਸ ਸਿਆਸਤ ਦੇ ਵਿਚਾਲੇ ਹੋਰ ਜਿਹੜੇ ਇਸ਼ੂਸ ਹੈਗੇ ਆ ਉਹ ਦੱਬ ਤਾਂ ਨਹੀਂ ਜਾਣਗੇ ਦੇਖੋ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਾਂਗਰਸ ਆਪ ਹੀ ਨਾ ਭੜਕ ਜਾਏ ਜਿਵੇਂ ਤੁਸੀਂ ਤਾਰਾ ਸਿੰਘ ਸੰਧੂ ਨੂੰ ਕਹਿ ਰਹੇ ਸੀ ਕਿ ਤੁਸੀਂ ਮੁੱਦੇ ਆਪਣੇ ਆਪ ਹੀ ਭੁੱਲ ਗਏ ਆ ਮੈਨੂੰ ਇਹ ਲੱਗਦਾ ਕਿ ਦੇਖੋ ਆਤਿਸ਼ਬਾਜ਼ੀ ਦੀ ਦੀਵਾਲੀ ਦੀ ਇੱਕ ਅੱਧੀ ਹੁੰਦੀ ਹੈ ਅਗਲੇ ਦਿਨ ਦਿਵਾਲਾ ਹੁੰਦਾ ਹੈ ਨਾ ਵੀ ਲੋਕਾਂ ਦਾ ਖਰਚਾ ਹੀ ਇੰਨਾ ਹੋ ਚੁੱਕਾ ਹੁੰਦਾ ਇਹ ਵੀ ਇੱਕ ਅੱਧਾ ਦਿਨ ਨਿਊਜ਼ ਰਹੂਗੀ ਕੱਲ੍ਹ ਅਖਬਾਰਾਂ 'ਚ ਆ ਜੂਗਾ ਪਰਸੋਂ ਨੂੰ ਇੱਕ ਅੱਧੀ ਚਰਚਾ ਹੋਰ ਹੋ ਜੂਗੀ ਉਦੋਂ ਬਾਅਦ ਪਰ ਜਿਹੜੀ ਭੁੱਖ ਆ ਬੇਰੁਜ਼ਗਾਰੀ ਆ ਲੋਕਾਂ ਦੀ ਆਤਮ ਹੱਤਿਆ ਆ ਜਾਂ ਲੋਕਾਂ ਦੇ ਮਸਲੇ ਆ ਉਹ ਤਾਂ ਪਰਮਾਨੈਂਟ ਆ ਉਹ ਤਾਂ ਰੋਜ਼ ਦਾ ਦੁਖਾਂਤ ਹੈਗਾ ਇਸ ਕਰਕੇ ਲੋਕ ਉਸ ਗੱਲ ਨੂੰ ਜ਼ਿਆਦਾ ਤਰਜੀਹ ਦੇਣਗੇ ਮੈਨੂੰ ਨਹੀਂ ਲੱਗਦਾ ਕਿ ਐਸੀ ਜੀ ਲੱਭ ਲਪੇਟ ਨੂੰ ਕੀ ਮਤਲਬ ਪ੍ਰਸਾ ਮਨਜੀਤ ਸਿੰਘ ਤੁਸੀਂ ਜੋ ਮਰਜ਼ੀ ਉਡਾਈ ਚੱਲੋ ਅੰਤਰ ਕਿਸੇ ਵਿੱਚ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਨਹੀਂ ਉਹਨਾਂ ਨੂੰ ਪਤਾ ਨਹੀਂ ਆ ਹੁਣੇ ਗਿਆਨ ਸਿੰਘ ਨੇ ਪੰਜਾਬੀ ਯੂਨੀਵਰਸਿਟੀ ਵਾਲੇ ਪ੍ਰੋਫੈਸਰ ਨੇ ਸਟੱਡੀ ਕੀਤੀ ਆ ਔਰਤਾਂ ਜਿਹੜੀਆਂ ਦਲਿਤ ਔਰਤਾਂ ਪੇਂਡੂ ਮਜ਼ਦੂਰ ਹੈਗੀਆਂ 90% ਨੂੰ ਇਹ ਨਹੀਂ ਪਤਾ ਕਿ ਤੁਹਾਡਾ ਚੀਫ ਮਿਨਿਸਟਰ ਕੌਣ ਆ ਅਤੇ 92% ਨੂੰ ਇਹ ਨਹੀਂ ਪਤਾ ਕਿ ਪ੍ਰਧਾਨ ਮੰਤਰੀ ਦਾ ਨਾਂ ਕੀ ਹੈਗਾ ਉਹਨਾਂ ਨੂੰ ਤਾਂ ਆਪਣਾ ਪੇਟ ਪਾਲਣ ਦਾ ਜਿਹੜਾ 24 ਘੰਟੇ ਚਿੰਤਾ ਰਹਿੰਦੀ ਹੈ ਇਸ ਕਰਕੇ ਜਿਹੜੀ ਵੀ ਪਾਰਟੀ ਉਹਨਾਂ ਦੇ ਮੁੱਦਿਆਂ ਦੀ ਉਹਨਾਂ ਦੀ ਮਜਬੂਰੀਆਂ ਨੂੰ ਐਡਰੈਸ ਕਰੂਗੀ ਉਹੀ ਪਾਰਟੀ ਲੋਕਾਂ ਦੇ ਵਿੱਚ ਪਾਪੂਲਰ ਹੋਊਗੀ ਅਤੇ ਉਹ ਉਹਨੂੰ ਹੀ ਪੋਲੀਟੀਕਲ ਕ੍ਰੈਡਿਟ ਮਿਲੂਗਾ ਚਲੋ ਬਹੁਤ ਧੰਨਵਾਦ ਪ੍ਰਸਮਜੀਤ ਸਿੰਘ ਤੁਹਾਡਾ ਡਾਕਟਰ ਤਾਰਾ ਸਿੰਘ ਤੁਹਾਡਾ ਬਹੁਤ ਧੰਨਵਾਦ ਆਪਣੇ ਮਿੱਤਰ ਤੁਹਾਡਾ ਬਹੁਤ ਧੰਨਵਾਦ ਵਿਕਰਮਜੀਤ ਸਿੰਘ ਕੋਈ ਖਾਸ ਗੱਲ ਕਰਨੀ ਹੈ ਤੁਸੀਂ ਕਰ ਸਕਦੇ ਹੋ ਤੁਹਾਨੂੰ ਵਕਤ ਦੇ ਸਕਦਾ ਇੱਕ ਮਿੰਟ ਦਾ ਨਹੀਂ ਆਈ ਥਿੰਕ ਅਗੇਨ ਇੱਕ ਬੜਾ ਇੰਪੋਰਟੈਂਟ ਇੰਡੀਆ ਦੀ ਸਿਕਿਉਰਿਟੀ ਐਂਡ ਡਿਫੈਂਸ ਦਾ ਜਿਹੜਾ ਐਸਪੈਕਟ ਹੈ ਉਹਨੂੰ ਨੀਡਲੈਸਲੀ ਅਸੀਂ ਪੋਲੀਟੀਸਾਈਜ਼ ਕਰਕੇ ਇੱਕ ਬੜੇ ਲੋਅ ਲੈਵਲ ਡਿਬੇਟ ਵਿੱਚ ਲੈ ਆਏ ਹਾਂ ਔਰ ਇਹਦੇ ਨਾਲ ਸਿਰਫ ਸਾਡੇ ਦੁਸ਼ਮਣ ਖੁਸ਼ ਹੋਣਗੇ ਕੋਈ ਹੋਰ ਨਹੀਂ ਖੁਸ਼ ਹੋਏਗਾ ਔਰ ਮੈਨੂੰ ਲੱਗਦਾ ਇਹ ਇਹਦੇ ਵਿੱਚ ਮੋਦੀ ਜੀ ਦੀ ਵੀ ਬਹੁਤ ਫੋਲਟ ਹੈਗੀ ਹੈ ਕਿ ਉਹ ਇਹਨੂੰ ਐਕਸਪਲੋਇਟ ਕਰਦੇ ਨੇ ਇਸ ਤਰੀਕੇ ਨਾਲ ਔਰ ਜਿਹੜੀ ਓਪੋਜੀਸ਼ਨ ਪਾਰਟੀਜ਼ ਨੇ ਉਹ ਵੀ ਐਸੇ ਬੇਤੁੱਕੇ ਜਿਹੇ ਸਵਾਲ ਰੇਜ਼ ਕਰਦੇ ਨੇ ਜਿਹਦੇ ਨਾਲ ਮੋਦੀ ਜੀ ਨੂੰ ਹੀ ਓਪਰਚੁਨਿਟੀ ਮਿਲਦੀ ਹੈ ਕਿ ਉਹ ਆਪਣੇ ਜਿਹੜੀ ਫੋਲਟ ਆ ਉਹ ਤੋਂ ਬਚ ਜਾਂਦੇ ਨੇ ਸੋ ਇਹ ਦੇਸ਼ ਲਈ ਬਿਲਕੁਲ ਠੀਕ ਨਹੀਂ ਹੈ ਕਿ ਅਸੀਂ ਨੈਸ਼ਨਲ ਸਿਕਿਉਰਿਟੀ ਦੇ ਇੰਨੇ ਵੱਡੇ ਇਸ਼ੂਜ਼ ਨੂੰ ਅਸੀਂ ਪੋਲੀਟੀਸਾਈਜ਼ ਕਰੀਏ ਜਾਂ ਐਕਸਪਲੋਇਟ ਕਰੀਏ ਅਗਰ ਮੋਦੀ ਜੀ ਨੂੰ ਸਪੇਸ ਦਾ ਇੰਨਾ ਵੱਡਾ ਵੈਪਨ ਸ਼ੋਅ ਕਰਨਾ ਹੀ ਸੀਗਾ ਔਰ ਕ੍ਰੈਡਿਟ ਲੈ ਲੈਣਾ ਸੀਗਾ ਕਿ ਮੈਂ ਹੀ ਸੈਂਕਸ਼ਨ ਕੀਤਾ ਪ੍ਰੋਗਰਾਮ ਅਤੇ 10 ਦਿਨ ਪਹਿਲਾਂ ਹੀ ਕਰਦੇ ਸੀਗੇ ਕੋਈ ਟੈਕਨੋਲੋਜੀ ਕੋਈ ਕੱਲ੍ਹ ਤਾਂ ਨਹੀਂ ਪ੍ਰੋਡਿਊਸ ਹੋਈ ਠੀਕ ਹੈ ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ ਸਾਰੇ ਮੈਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਮਿਸ਼ਨ 2019 ਵਿੱਚ ਮਿਸ਼ਨ ਸ਼ਕਤੀ ਵਾਲੀ ਮਿਜ਼ਾਈਲ ਕਿਉਂ ਸਵਾਲ ਇੱਥੇ ਇੱਕ ਰੋਕਦਾ ਹੈਗਾ ਸਵਾਲ ਸਾਰਾ ਸਿਆਸਤ ਨਾਲ ਜੁੜਿਆ ਹੋਇਆ ਵਧਾਈ ਵਿਗਿਆਨੀਆਂ ਨੂੰ ਜਿਨ੍ਹਾਂ ਨੇ ਮਾਰਕਾ ਮਾਰਿਆ ਹੈਗਾ ਹਜੇ ਹੋਰ ਕੋਸ਼ਿਸ਼ਾਂ ਕਰਨੀਆਂ ਉਹਨਾਂ ਲਈ ਉਹਨਾਂ ਨੂੰ ਸ਼ੁਭਕਾਮਨਾਵਾਂ ਬਹੁਤ ਧੰਨਵਾਦ